ਸਤਿ ਸ਼੍ਰੀ ਅਕਾਲ, ਸਲਾਮ, ਅਰਜ਼ ਹੈ ਸਾਰੇ ਹੀ ਦੇਸ਼ ਵਿਦੇਸ਼ ਦੇ ਦਰਸ਼ਕਾਂ ਨੂੰ, ਜਿਹੜੇ ਅਕਾਲ ਚੈਨਲ ਦੇ ਵਿਸ਼ੇਸ਼ ਪ੍ਰੋਗਰਾਮ ਜੋ ਆਪਾਂ ਚੋਣਾਂ 2017 ਦੇ ਮੁਤਲਕ ਸ਼ੁਰੂ ਕੀਤਾ ਹੈ, ਮਿਸ਼ਨ 2017, ਇਸ ਦੇ ਵਿੱਚ ਕੀ ਮਿਸ਼ਨ ਰਹੇਗਾ ਅਤੇ ਕੀ ਮਿਸ ਰਹੇਗਾ। ਸੋ ਇਹ ਜਿਹੜਾ 2017 ਦਾ ਸਿਲਸਿਲਾ ਆਉਣਾ ਹੈ, ਉਸ ਦੌਰਾਨ ਹਲਕਾ ਵਾਈਜ਼ ਜਿਹੜੀ ਤੁਹਾਡੇ ਨਾਲ ਜਾਣ ਪਹਿਚਾਣ ਹਲਕੇ ਦੇ ਪ੍ਰਤੀਨਿਧ, ਹਲਕੇ ਦੇ MLA ਦੇ ਨਾਲ ਕਰਵਾਉਣੀ ਹੈ, ਹਲਕੇ ਦੀਆਂ ਹਾਲਾਤਾਂ ਦੀ ਤੁਹਾਡੇ ਨਾਲ ਵਾਕਫੀਅਤ ਕਰਵਾਉਣੀ ਹੈ। ਉਸ ਲੜੀ ਦੇ ਵਿੱਚ ਅੱਜ ਸਾਡੇ ਨਾਲ ਸ਼ਾਮਿਲ ਹੋਏ ਨੇ ਚੀਫ ਪਾਰਲੀਮਾਨੀ ਸੈਕਟਰੀ, ਅਕਾਲੀ ਦਲ ਦੇ ਸਪੋਕਸਪਰਸਨ ਅਤੇ ਸੀਨੀਅਰ ਆਗੂ ਸਾਹਿਬ ਵਿਰਸਾ ਸਿੰਘ ਵਲਟੋਆ। ਵਲਟੋਆ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ। ਸਤਿ ਸ਼੍ਰੀ ਅਕਾਲ ਜੀ। ਵਲਟੋਆ ਸਾਹਿਬ, ਤੁਹਾਡੇ ਹਲਕੇ ਦੀਆਂ ਗੱਲਾਂ ਕਰਦਿਆਂ, ਖੇਮਕਰਨ ਜਿਹੜਾ ਕਿ ਬਾਬੇ ਖੇਮੂ ਦੇ ਨਾਂ 'ਤੇ ਬਣਿਆ ਹੋਇਆ ਨਗਰ ਸੀਗਾ, ਇਤਿਹਾਸਿਕ ਨਗਰ ਹੈ, 1621 ਤੋਂ ਇਸਦੀ ਸ਼ੁਰੂਆਤ ਮੰਨੀ ਜਾਂਦੀ ਹੈ, ਉਸ ਹਲਕੇ ਤੋਂ ਤੁਸੀਂ ਪ੍ਰਤੀਨਿਧਤਾ ਦੂਸਰੀ ਵਾਰ ਕਰ ਰਹੇ ਹੋ, 2007 ਤੋਂ ਲੈ ਕੇ ਲਗਾਤਾਰ ਕਰ ਰਹੇ ਹੋ। ਗੁਰਚੇਤ ਸਿੰਘ ਭੁੱਲਰ ਸਿੰਚਾਈ ਮੰਤਰੀ ਸੀ, ਸੀਨੀਅਰ ਕਾਂਗਰਸੀ ਆਗੂ ਨੇ, ਜਿਨ੍ਹਾਂ ਨੂੰ ਤੁਸੀਂ ਹਾਰ ਦਿੱਤੀ, ਲਗਾਤਾਰ ਦੂਜੀ ਵਾਰੀ ਵੀ 12,000 ਵੋਟ 'ਤੇ ਹਰਾਇਆ। ਉਸ ਹਾਂ 13,500 ਵੋਟ 'ਤੇ ਹਰਾਇਆ, ਉਹ ਵੀ ਦਿੱਗਜ ਲੀਡਰ ਸਨ। ਅਤੇ ਉਸ ਤੋਂ ਪਹਿਲਾਂ ਮੈਂ ਜਾਣਨਾ ਚਾਹਾਂਗਾ ਥੋੜ੍ਹਾ ਜਿਹਾ ਨਿੱਜੀ ਤੌਰ 'ਤੇ ਵਿਰਸਾ ਸਿੰਘ ਵਲਟੋਆ ਜੀ ਬਾਰੇ, ਤੁਹਾਡੀ ਵਿਰਾਸਤ ਅਤੇ ਤੁਹਾਡੀ ਸਿਆਸਤ ਦੇ ਸਫ਼ਰ ਤੋਂ ਪਹਿਲਾਂ ਕਿਸ ਤਰ੍ਹਾਂ ਦੀ ਸ਼ੁਰੂਆਤ ਬਚਪਨ 'ਚ ਰਹੀ? ਪਿੰਡ ਵਲਟੋਆ ਦਾ ਨਾਂ ਤੁਸੀਂ ਨਾਲ ਲਾਇਆ, ਉੱਦਾਂ ਵੈਸੇ ਸੰਧੂ ਹੋ ਮੇਰਾ ਖਿਆਲ ਹੈ, ਜਿਵੇਂ ਗੱਲ ਨਹੀਂ ਜੀ। ਫੈਮਿਲੀ ਦੀ ਬੈਕਗਰਾਊਂਡ ਦੀ ਗੱਲ ਕਰ ਲਈਏ, ਬਿਲਕੁਲ ਸਧਾਰਨ ਛੋਟੇ ਜ਼ਿਮੀਂਦਾਰ ਘਰਾਣੇ 'ਚ ਮੈਂ ਪੈਦਾ ਹੋਇਆ ਜੀ, ਔਰ ਮੇਰੇ ਬਜ਼ੁਰਗ ਜਿਹੜੇ ਹੈ, ਦਾਦਾ ਜੀ ਵੀ, ਉਹਨਾਂ ਤੋਂ ਪਹਿਲਾਂ ਮੇਰੇ ਪੜਦਾਦਾ ਜੀ ਵੀ, ਮੇਰੇ ਪਿਤਾ ਜੀ ਵੀ ਪਿੰਡ ਦੇ ਨੰਬਰਦਾਰ ਵੀ ਰਹਿਣ ਜੀ, ਔਰ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਲੈ ਕੇ ਹਾਇਰ ਸੈਕੰਡਰੀ ਮੈਂ ਪਿੰਡ 'ਚ ਕੀਤੀ ਹੈ ਜੀ। ਔਰ 1978 ਦੇ ਵਿੱਚ ਜਦੋਂ ਨਿਰੰਕਾਰੀ ਕਾਂਡ, ਸਿੱਖਾਂ ਦਾ ਜਿਹੜਾ ਕਲੈਸ਼ ਹੋਇਆ ਅਤੇ ਕਾਂਡ ਹੋਇਆ ਜਿਹਨੂੰ ਕਹਿ ਦਿੰਦੇ ਹਾਂ ਆਪਾਂ, ਸਾਕਾ ਹੋਇਆ ਜਿਹੜਾ, ਜਿਹ 'ਚ 13 ਸਿੱਖ ਜਿਹੜੇ 1978 ਵਿਸਾਖੀ ਵਾਲੇ ਦਿਨ ਸ਼ਹੀਦ ਹੋ ਗਏ ਸੀ ਜੀ, ਉਸ ਚੀਜ਼ ਨੇ ਮੇਰੇ 'ਤੇ ਬੜਾ ਵੱਡਾ ਅਸਰ ਕੀਤਾ ਸੀ, ਕਿਉਂਕਿ ਮੈਂ ਬਚਪਨ ਤੋਂ ਹੀ ਅੰਮ੍ਰਿਤ ਛਕਿਆ ਸੀ ਜੀ। ਅਤੇ ਉਸ ਸਮੇਂ ਫਿਰ ਭਾਈ ਅਮਰੀਕ ਸਿੰਘ ਜੀ, ਉਸ ਸਮੇਂ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਸੀਗੇ ਜੀ, ਭਾਵੇਂ ਮੈਂ ਸਕੂਲ 'ਚ ਪੜ੍ਹਦਾ ਸੀ ਅਜੇ 10ਵੀਂ ਸੀਗਾ, ਅਤੇ ਮੈਂ ਉਸ ਸਮੇਂ ਉਹ ਫੈਡਰੇਸ਼ਨ ਦੇ ਨਾਲ ਜੁੜ ਗਿਆ। ਫਿਰ ਮੈਂ ਕਾਲਜ ਆਇਆ, ਕਾਲਜ ਯੂਨਿਟ ਦਾ ਪ੍ਰਧਾਨ ਬਣਿਆ। 1982 ਦੇ ਵਿੱਚ ਕੁਛ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਪੰਜਾਬ ਦੇ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਭਾਈ ਅਮਰੀਕ ਸਿੰਘ ਅਤੇ ਬਾਬਾ ਥਾਰਾ ਸਿੰਘ ਜੀ ਦੀ ਰਿਹਾਈ ਵਾਸਤੇ ਮੋਰਚਾ ਲਾਇਆ ਜੀ ਜੀ, ਅਤੇ ਮੋਰਚਾ ਦੀ ਜਿਹੜੀ ਕਮਾਂਡ ਜਿੱਥੇ ਮਹਾਂਪੁਰਸ਼ਾਂ ਕੋਲ ਸੀ, ਉਸ ਨੂੰ ਚਲਾਉਣ ਵਾਸਤੇ ਫੈਡਰੇਸ਼ਨ ਦਾ ਬਹੁਤ ਵੱਡਾ ਰੋਲ ਸੀਗਾ ਜੀ। ਉਹਦੇ ਵਿੱਚ ਪਾਰਟੀਸਪੇਸ਼ਨ ਕੀਤੀ, ਭਾਵੇਂ ਬਾਅਦ 'ਚੋਂ ਧਰਮਯੁੱਧ ਮੋਰਚੇ ਦਾ ਨਾਂ ਲੈ ਕੇ ਜਿਹ 'ਚ ਅਕਾਲੀ ਦਲ ਵੀ ਆ ਗਿਆ ਜੀ। ਇਹਦੇ ਦਰਮਿਆਨ ਹੀ ਮੈਨੂੰ ਅਤੇ ਮੇਰੇ ਵਰਗੇ ਹੋਰ ਜਿਹੜੇ ਫੈਡਰੇਸ਼ਨ ਦੇ ਜਿਹੜੇ ਵਰਕਰ ਸੀਗੇ ਸਰਗਰਮ, ਉਹਨਾਂ ਸਾਰਿਆਂ ਨੂੰ ਪੰਜਾਬ ਸਰਕਾਰ ਨੇ ਇੱਕ ਤਰ੍ਹਾਂ ਭਗੌੜਾ ਕਰ ਦਿੱਤਾ, ਉਹਨਾਂ ਨੂੰ ਫੜੋ ਫੜਾਈ ਸ਼ੁਰੂ ਕਰ ਦਿੱਤੀ ਜੀ। ਔਰ ਮੈਂ ਵੀ ਜਿਹੜਾ ਫੈਡਰੇਸ਼ਨ ਦਾ ਹੈੱਡ ਆਫਿਸ ਸੀਗਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਹੀ, ਬਾਕੀ ਜਿਹੜੀ ਲੀਡਰਸ਼ਿਪ ਸੀ ਉਹਨਾਂ ਦੇ ਨਾਲ ਹੀ ਉੱਥੇ ਮੈਂ ਰਹਿਣਾ ਸ਼ੁਰੂ ਕਰ ਦਿੱਤਾ ਜੀ। ਔਰ ਫਿਰ ਬਲਿਊ ਸਟਾਰ ਆਪਰੇਸ਼ਨ ਜਿਹੜਾ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਜਿਸ ਤਰ੍ਹਾਂ ਬਾਕੀ ਜਿਹੜੇ ਸਿੱਖਾਂ ਨੂੰ ਫੜ ਕੇ ਵੱਖ ਵੱਖ ਜੇਲ੍ਹਾਂ 'ਚ ਬੰਦ ਕਰ ਦਿੱਤਾ ਗਿਆ, ਅਤੇ ਮੈਨੂੰ ਵੀ ਹੋਰਨਾਂ ਦੇ ਨਾਲ ਫੜ ਕੇ ਜਿਹੜਾ ਜੋਧਪੁਰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਜੀ। ਔਰ ਉੱਥੋਂ ਮੈਂ ਕਰੀਬ 7.5 ਸਾਲ ਤੋਂ ਬਾਅਦ ਮੈਂ ਜੁਲਾਈ 1991 'ਚ ਰਿਹਾਅ ਹੋਇਆ, ਅਤੇ ਰਿਹਾਈ ਤੋਂ ਬਾਅਦ ਵੀ ਮੈਂ ਬਤੌਰ ਜਿਹੜਾ ਕੁਛ ਸਮਾਂ ਸਟੂਡੈਂਟ ਔਰਗਨਾਈਜੇਸ਼ਨ ਦੇ ਵਿੱਚ ਕੰਮ ਕੀਤਾ, ਪਰ ਬਾਅਦ ਦੇ ਵਿੱਚ ਮੈਂ 93 ਦੇ ਵਿੱਚ 1993 ਦੇ ਵਿੱਚ ਮੈਂ ਅਕਾਲੀ ਦਲ ਜੁਆਇਨ ਕਰ ਗਿਆ, ਕਿਉਂਕਿ ਏਜ ਲਿਮਿਟ ਵੀ ਸੀਗੀ। 1993 ਵਿੱਚ ਮੈਂ ਅਕਾਲੀ ਦਲ ਜੁਆਇਨ ਕਰ ਗਿਆ, ਬਾਅਦ 'ਚ ਵਿੱਚ ਮੈਨੂੰ ਅਕਾਲੀ ਦਲ ਦੀ ਵਰਕਿੰਗ ਕਮੇਟੀ ਦਾ ਮੈਂਬਰ ਬਣਾਇਆ ਗਿਆ ਜੀ। ਅਤੇ 1997 ਜਦੋਂ ਸਰਕਾਰ ਬਣਦੀ ਹੈ ਅਕਾਲੀ ਦਲ ਦੀ, ਤਾਂ ਮੈਨੂੰ ਬਤੌਰ ਜਿਹੜਾ SS ਬੋਰਡ ਦਾ ਮੈਂਬਰ ਜਿਹੜਾ ਬਣਾਇਆ ਗਿਆ। ਇਸ ਤੋਂ ਪਹਿਲਾਂ ਜਿਹੜਾ ਆ 1995 ਦੇ ਵਿੱਚ ਮੈਂ ਬਤੌਰ ਕੁਛ ਸਮਾਂ ਜਿਹੜਾ ਬੜਾ ਸਾਡਾ ਇਤਿਹਾਸਿਕ ਕਾਲਜ ਹੈ ਜਿੱਥੇ ਸਿੱਖਾਂ ਨੂੰ ਪੰਜਾਬੀਆਂ ਨੂੰ ਮਾਣ ਹੈ ਜੀ, ਖਾਲਸਾ ਕਾਲਜ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ, ਉਹਦੇ ਵਿੱਚ ਮੈਂ ਕੁਛ ਸਮਾਂ ਐਜ ਏ ਲੈਕਚਰਾਰ, ਉਹਨੂੰ ਪ੍ਰੋਫੈਸਰ ਕਹਿ ਲਓ ਜੀ, ਉਹ ਮੈਂ ਸੇਵਾ ਵੀ ਨਿਭਾਈ ਹੈ। ਅਤੇ ਕਿਉਂਕਿ ਮੈਂ ਜੇਲ੍ਹ ਦੇ ਸਮੇਂ ਦੇ ਦੌਰਾਨ ਹੀ ਆਪਦੀ BA ਕੰਪਲੀਟ ਕੀਤੀ ਜੀ, ਗਿਆਨੀ ਕੀਤੀ ਔਰ MA ਕੀਤੀ। MA ਤੋਂ ਬਾਅਦ ਇੱਕ ਜਿਹੜਾ ਲੈਕਚਰਰਸ਼ਿਪ ਵਾਸਤੇ, ਕਾਲਜ ਲੈਕਚਰਰਸ਼ਿਪ ਵਾਸਤੇ ਜਿਹੜਾ ਟੈਸਟ ਹੁੰਦਾ ਹੈ, UGC ਟੈਸਟ ਜਿਹੜਾ, ਉਹ ਹੀ ਮੈਂ ਉਹਦੇ 'ਤੇ ਉਦੋਂ ਮੇਰੇ ਖਿਆਲ ਸ਼ੁਰੂ ਹੋਇਆ ਸੀ। ਤੁਸੀਂ ਜੇਲ੍ਹ 'ਚ ਮੇਰੇ ਖਿਆਲ ਤੁਸੀਂ ਜਿਹੜੀ BA ਉਸ ਤੋਂ ਬਾਅਦ MA ਜੇਲ੍ਹ ਦੌਰਾਨ ਹੀ ਕੀਤੀ? ਮੈਂ ਆਪਦੀ BA ਵੀ ਜਾ ਕੇ ਜੇਲ੍ਹ 'ਚ ਕੰਪਲੀਟ ਕੀਤੀ ਹੈ ਜੀ, ਗਿਆਨੀ ਵੀ ਜੇਲ੍ਹ 'ਚ ਕੀਤੀ ਹੈ ਔਰ MA ਵੀ ਜਿਹੜੀ ਪੰਜਾਬੀ ਦੀ ਹੈ ਜੇਲ੍ਹ 'ਚ ਕੀਤੀ। ਔਰ ਜਿਹੜਾ UGC ਟੈਸਟ ਜਿਹੜਾ ਆ,
ਜੀ ਇਹ ਉਸ ਸਮੇਂ ਲਾਗੂ ਹੋ ਗਿਆ ਸੀਗਾ ਕੁਛ ਸਮਾਂ ਪਹਿਲਾਂ ਯੂਨੀਵਰਸਿਟੀ ਗ੍ਰਾਂਟ ਕਮਿਸ਼ਨ ਦਾ ਲੈਕਚਰਾਰ ਲਈ ਯੋਗਤਾ ਸੀ ਯੋਗਤਾ ਟੈਸਟ ਜਿਹੜਾ ਇਹ ਗੱਲ ਬਿਲਕੁਲ ਸਹੀ ਮਤਲਬ ਜਿਹੜੀ ਵਰਣਨਯੋਗ ਹੈ ਕਿ ਜਿਹੜਾ ਇਹ ਟੈਸਟ ਹੈ ਕਿਸੇ ਵਿਅਕਤੀ ਦਾ ਇਹ ਟੈਸਟ ਦੇਣ ਵਾਸਤੇ ਜੇਲ੍ਹ ਦੇ ਵਿੱਚ ਪਹਿਲੀ ਵਾਰ ਸੈਂਟਰ ਬਣਿਆ ਸੀ ਅੱਛਾ ਮੈਂ ਕਿਉਂਕਿ ਜੇਲ੍ਹ ਦੇ ਵਿੱਚ ਹੀ ਅਪੀਅਰ ਹੋਇਆ ਸੀਗਾ ਔਰ ਮੈਂ ਉਹ ਕਲੀਅਰ ਕੀਤਾ ਇਸੇ ਕਰਕੇ ਫਿਰ ਮੈਂ ਖਾਲਸਾ ਕਾਲਜ ਕੁਛ ਸਮਾਂ ਬਤੌਰ ਲੈਕਚਰਰ ਸੇਵਾ ਵੀ ਕੀਤੀ ਜੀ ਜਿਸ ਤਰ੍ਹਾਂ ਮੈਂ ਥੋੜ੍ਹਾ ਜਿਹਾ ਜਾਣਨਾ ਚਾਹਾਂਗਾ ਪੰਜਾਬ ਦੀ ਜਿਹੜੀ ਫਿਤਰਤ ਹੈ ਕਿ ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾਂ ਰਹੀਆਂ ਨੇ ਕਿਉਂਕਿ ਪੰਜਾਬ ਦਾ ਜਿਹੜਾ ਬਾਰਡਰ ਸਟੇਟ ਸੀ ਇਹ ਜਿਹੜਾ ਬਾਹਰੀ ਹਮਲਾਵਰਾਂ ਦਾ ਸਭ ਤੋਂ ਪਹਿਲਾ ਮੁਕਾਬਲਾ ਪੰਜਾਬੀਆਂ ਨਾਲ ਹੁੰਦਾ ਸੀ ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਰਹੇ ਨੇ ਪਹਿਲਾਂ 47 ਜਾਂ ਉਸ ਤੋਂ ਬਾਅਦ ਦੇ ਹਾਲਾਤਾਂ ਅਤੇ ਮੂਵਮੈਂਟਸ 'ਤੇ ਗੱਲ ਕਰੀਏ ਨਕਸਲਡ ਮੂਵਮੈਂਟ ਪੰਜਾਬ ਦੇ ਵਿੱਚ ਰਹੀ ਬਹੁਤ ਜਵਾਨੀ ਦਾ ਘਾਣ ਹੋਇਆ ਉਸ ਤੋਂ ਬਾਅਦ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਸੀਨ ਚੋਣਾ ਉਸ ਦੌਰਾਨ ਵੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਾਨਾਂ ਦਾ ਘਾਣ ਹੋਇਆ ਭਾਵੇਂ ਉਹ ਹਿੰਦੂ ਭਾਈਚਾਰਾ ਸੀ ਜਾਂ ਪੁਲਿਸ ਮੁਲਾਜ਼ਮ ਸੀ ਜਾਂ ਜੁਝਾਰੂ ਸਿੰਘ ਸੀਗੇ ਜਿਨ੍ਹਾਂ ਦੇ ਵਿੱਚ ਤੁਸੀਂ ਲੋਕ ਸ਼ਾਮਿਲ ਸੀਗੇ ਉਸ ਮੂਵਮੈਂਟ ਦੇ ਵਿੱਚ ਅਤੇ ਵਲਟੋਆ ਸਾਹਿਬ ਕੀ ਕਾਰਨ ਹੈ ਇਹ ਜਿਸ ਤਰ੍ਹਾਂ ਨਕਸਲਾਡ ਮੂਵਮੈਂਟ ਉਸ ਤੋਂ ਬਾਅਦ ਇਹ ਜਿਹੜੀ ਖਾਲਿਸਤਾਨ ਮੂਵਮੈਂਟ ਕਿਤੇ ਨਾ ਕਿਤੇ ਪੰਜਾਬ ਦੀ ਬੇਰੁਜ਼ਗਾਰੀ ਦੇ ਵਿੱਚੋਂ ਪੰਜਾਬ ਦੇ ਨਾਲ ਘੱਟ ਗਿਣਤੀਆਂ ਨਾਲ ਹੋ ਰਹੀ ਬੇਇਨਸਾਫੀ ਦੇ ਵਿੱਚੋਂ ਉਪਜੀਆਂ ਇਹ ਲਹਿਰਾਂ ਸੀ ਟਵਾਣਾ ਜੀ ਜਿੱਥੋਂ ਤੱਕ ਇੱਕ ਨੈਕਸਲੈਟ ਮੂਵਮੈਂਟ ਆਈ ਸੀਗੀ ਜੀ ਅਤੇ ਮੇਰੇ ਤਾਂ ਖੈਰ ਹੋਸ ਤੋਂ ਪਹਿਲਾਂ ਦੀਆਂ ਗੱਲਾਂ ਨੇ ਪਰ ਉਹ ਕੁਛ ਹਾਲਾਤ ਇਸ ਤਰ੍ਹਾਂ ਦੇ ਬਣੇ ਜਿਹੜੀਆਂ ਅਦਰ ਸਟੇਟ ਸੀਗੇ ਉਹਨਾਂ ਦੇ ਵਿੱਚ ਕਿਉਂਕਿ ਬੜੀ ਭੁੱਖਮਰੀ ਬੇਰੁਜ਼ਗਾਰੀ ਭਾਰਤ ਦੇ ਵਿੱਚੋਂ ਇੱਕ ਬੇਰੁਜ਼ਗਾਰੀ ਸੀ ਜੋ ਪੋਲੀਟੀਕਲ ਸਿਸਟਮ ਹੋਈ ਸੀਗੀ ਜੀ ਉਹਨਾਂ ਵੱਲ ਵੇਖ ਕੇ ਜਿਵੇਂ ਜਿਹੜਾ ਇਨਕਲਾਬ ਤੇ ਚੀਨ 'ਚ ਆਇਆ ਜਾਂ ਰਸ਼ੀਆ 'ਚ ਆਇਆ ਜੀ ਤੇ ਸਾਡੇ ਜਿਹੜੇ ਇੱਥੇ ਉਸ ਵਿਚਾਰਧਾਰਾ ਨੂੰ ਅਪਣਾ ਕੇ ਇੱਕ ਨਵਾਂ ਇਨਕਲਾਬ ਆਜ਼ਾਦੀ ਤੋਂ ਬਾਅਦ ਉਸ ਪਾਸੇ ਨੂੰ ਤੁਰ ਪਏ ਸੀਗੇ ਇਹ ਜਿਹੜੀਆਂ ਗੱਲਾਂ ਨੇ ਜਿਹੜੀ ਉਹ ਨੈਕਸਲਾਈਟ ਮੂਵਮੈਂਟ ਸੀ ਉਹ ਹਿੰਦੁਸਤਾਨ ਦੇ ਕੁਛ ਹੋਰ ਪ੍ਰਾਂਤਾਂ ਦੇ ਵਿੱਚ ਸੂਬਿਆਂ ਦੇ ਵਿੱਚ ਪੈਦਾ ਹੋਈ ਉਹਨੇ ਪੰਜਾਬ ਨੂੰ ਪ੍ਰਭਾਵਿਤ ਕੀਤਾ ਅਤੇ ਪੰਜਾਬ ਨੇ ਪ੍ਰਭਾਵਿਤ ਕੀਤਾ ਕੁਦਰਤੀ ਹੈ ਕਿ ਜਦੋਂ ਤੁਸੀਂ ਸਟੇਟ ਨਾਲ ਲੜਦੇ ਜੇ ਅਤੇ ਸਟੇਟ ਫਿਰ ਆਪਦੇ ਤਰੀਕੇ ਨਾਲ ਟ੍ਰੀਟ ਕਰਦੀ ਹੈ ਉਹਦੇ ਵਿੱਚ ਜਵਾਨੀ ਦਾ ਕਾਰਨ ਹੋਇਆ ਪਰ ਜਿੱਥੋਂ ਤੱਕ ਧਰਮ ਯੁੱਧ ਮੋਰਚੇ ਦੀ ਗੱਲ ਹੈ ਜਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵੱਲੋਂ ਵਾਲਿਆਂ ਵੱਲੋਂ ਜਿਹੜਾ ਲਾਇਆ ਹੋਇਆ ਮੋਰਚਾ ਸੀਗਾ ਉਹਦੀ ਰੂਪਰੇਖਾ ਹੀ ਹੋਰ ਸੀ ਉਹਦੀ ਸੋਚ ਹੀ ਹੋਰ ਸੀ ਕਿਉਂਕਿ ਪੰਜਾਬ ਦੇ ਨਾਲ ਸਿੱਧੇ ਰੂਪ 'ਚ ਅਨਿਆ ਜੋ ਪੰਜਾਬੀ ਬੋਲਦੇ ਇਲਾਕੇ ਖੋਲ੍ਹੇ ਚੰਡੀਗੜ੍ਹ ਖੋਲ੍ਹਿਆ ਦਰਿਆਈ ਪਾਣੀ ਖੋਲ੍ਹੇ ਹੈਡਵਰਕਸ ਖੋਲ੍ਹੇ ਬਹੁਤ ਕੁਛ ਹੋਰ ਧੱਕੇਸ਼ਾਹੀਆਂ ਜੋ ਕੁਛ ਵੀ ਸੀਗਾ ਔਰ ਇਹ ਉਹਦੇ ਵਿਰੁੱਧ ਜਿਹੜਾ ਇਹ ਇਹ ਮਹਾਂਪੁਰਸ਼ਾਂ ਨੇ ਅਤੇ ਔਰ ਜਿਹੜੀ ਸਿੱਖ ਕੌਮ ਦੇ ਨਾਲ ਜਿਹੜੀਆਂ ਜਾਤੀਆਂ ਸੀਗੀਆਂ ਖਾਸ ਕਰਕੇ ਜਿਹੜਾ 1978 ਵਾਲਾ ਨਿਰੰਕਾਰੀ ਸਾਕਾ ਸੀਗਾ ਕਿ ਜੇ ਉਸ ਸਮੇਂ ਦੇ ਜਿਹੜਾ ਨਿਰੰਕਾਰੀ ਮੁਖੀ ਨੇ ਸਿੱਖਾਂ ਨਾਲ ਜਾਤੀਆਂ ਕੀਤੀਆਂ ਅਤੇ ਉਹਨੂੰ ਕਿਵੇਂ ਸਮੇਂ ਦੀਆਂ ਸਰਕਾਰਾਂ ਨੇ ਸ਼ੈਲਟਰ ਕੀਤਾ ਉਹਦੇ ਵਿੱਚੋਂ ਹੀ ਇਹ ਸਾਰੀ ਗੱਲ ਜਿਹੜੀ ਨਿਕਲੀ ਅਤੇ ਉਹਦੇ ਵਿੱਚੋਂ ਹੀ ਜਿਹੜੀ ਮੂਵਮੈਂਟ ਆ ਸਾਡੇ ਵਰਗੇ ਮੇਰੇ ਵਰਗੇ ਜਿਹੜੇ ਜਜ਼ਬਾਤੀ ਨੌਜਵਾਨ ਸੀਗੇ ਜਿਨ੍ਹਾਂ ਦੇ ਵਿੱਚ ਮੈਂ ਆਪਦੇ ਕੱਲੇ ਦੀ ਨਹੀਂ ਬੜੇ ਹਜ਼ਾਰਾਂ ਸਿੱਖ ਜਿਹੜੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਨ੍ਹਾਂ ਨੂੰ ਸਿੱਖੀ ਦੇ ਨਾਲ ਪਿਆਰ ਸੀਗਾ ਪੰਜਾਬ ਨਾਲ ਪਿਆਰ ਸੀ ਉਹ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਉਸ ਸੋਚ ਦੇ ਨਾਲ ਜੁੜੇ ਅਤੇ ਉਹਨਾਂ ਨੇ ਉਹਦੇ ਵਿੱਚ ਹਿੱਸਾ ਲਿਆ ਉਹ ਵੱਖਰੀ ਗੱਲ ਹੈ ਕਿ ਉਹਦੇ ਵਿੱਚੋਂ ਕੋਈ ਪ੍ਰਾਪਤੀ ਹੋਈ ਕਿ ਨਹੀਂ ਹੋਈ ਪਰ ਸਿੱਖ ਸਮੱਸਿਆਵਾਂ ਜਿਹੜੀਆਂ ਨੇ ਜੀ ਉਹ ਦੁਨੀਆਂ ਦੇ ਵਿੱਚ ਪਤਾ ਲੱਗਿਆ ਕਿ ਸਿੱਖਾਂ ਦੀ ਵੀ ਕੋਈ ਸਮੱਸਿਆ ਹੈਗੀ ਬਿਲਕੁਲ ਇਸੇ ਲਹਿਰਾਂ 'ਚੋਂ ਇਸੇ ਜਾਤੀਆਂ 'ਚੋਂ ਜਿਹੜੇ ਸਰਦਾਰ ਜਾਂ ਸਾਡੇ ਗਦਰੀ ਬਾਬੇ ਲੈ ਲਓ ਉਹ ਵੀ ਅਮਰੀਕਾ ਕੈਨੇਡਾ 'ਚ ਸੈੱਟ ਸੀ ਉਹ ਵੀ ਆਪਣੇ ਮੁਲਕ ਨੂੰ ਆਪਣੇ ਪਿਛਲਿਆਂ ਨੂੰ ਆਜ਼ਾਦ ਕਰਵਾਉਣ ਦੇ ਲਈ ਉੱਥੋਂ ਛੱਡ ਕੇ ਸਾਰਾ ਕੁਛ ਆਏ ਗਦਰੀ ਬਾਬਿਆਂ ਤੋਂ ਬਾਅਦ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਰਾਜਗੁਰੂ ਜੀ ਸੁਖਦੇਵ ਜੀ ਸਾਹਿਬ ਕਰਤਾਰ ਸਿੰਘ ਸਰਾਭਾ ਜੀ ਕਿੰਨੇ ਜਿਹੜੇ ਨੌਜਵਾਨ ਸੀਗੇ ਵਿਦੇਸ਼ਾਂ 'ਚ ਸੈੱਟ ਵੀ ਸੀਗੇ ਉਹ ਇਹਨਾਂ ਨੇ ਆ ਕੇ ਇੱਥੇ ਲੜਾਈ ਆਪਣੇ ਲੋਕਾਂ ਦੇ ਲਈ ਲੜੀ ਪਰ ਉਸ ਦੌਰਾਨ ਜਿਹੜਾ ਸਿਸਟਮ ਸੀ ਅੱਜ ਜਿਸ ਤਰ੍ਹਾਂ ਜਿਹੜਾ ਇਹਨਾਂ ਸ਼ਹੀਦਾਂ ਨੂੰ ਮਾਫ਼ ਕਰਨਾ ਸੁਖਦੇਵ ਜੀ ਭਗਤ ਸਿੰਘ ਰਾਜਗੁਰੂ ਇਹਨਾਂ ਲੋਕਾਂ ਨੂੰ ਵੀ NCERT ਦੀ ਇੱਕ ਕਿਤਾਬ ਹੈ ਜਿਹੜੀ ਕਿਸੇ ਸੂਬੇ ਦੀ ਉਹ ਅੱਤਵਾਦੀ ਲਿਖਦੀ ਹੈ ਖਾਸ ਕਰਕੇ ਇਸ ਨੂੰ ਤਰਲੋਚਨ ਸਿੰਘ ਜਿਹੜੇ ਤੁੜ ਸਾਹਿਬ ਨੇ ਉਠਾਇਆ ਸੀਗਾ ਪਾਰਲੀਮੈਂਟ 'ਚ ਇਸੇ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਦੀ ਇੱਕ ਕਿਤਾਬ ਹੈ ਉਹ ਵੀ ਸਾਹ ਅਜੀਤ ਸਿੰਘ ਜਿਹੜੇ ਕਿ ਸਾਬਤ ਸੂਰਤ ਸਿੱਖ ਸੀਗੇ ਜਾਂ ਲਾਲਾ ਲਾਜਪਤ ਰਾਏ ਹਿੰਦੂ ਕਮਿਊਨਿਟੀ 'ਚੋਂ ਸੀ ਭਾਵੇਂ ਉਹ ਕਿਤਾਬ ਜਿਹੜੀ ਹੈ ਪੰਜਾਬੀ ਯੂਨੀਵਰਸਿਟੀ ਦੀ ਕਿਤਾਬ ਹੈ ਉਸ ਕਿਤਾਬ ਦੇ ਵਿੱਚ ਵੀ ਲਿਖਿਆ ਕਿ ਭਾਰਤ ਦੇ ਵਿੱਚ ਬਹੁਤ ਸਾਰੀਆਂ ਅੱਤਵਾਦੀ ਲਹਿਰਾਂ ਚੱਲੀਆਂ ਇਹਨਾਂ ਅੱਤਵਾਦੀ ਲਹਿਰਾਂ ਦੀ ਪੰਜਾਬ ਦੇ ਵਿੱਚ ਜਿਹੜੀ ਅਗਵਾਈ ਹੈ ਉਹ ਸਰਦਾਰ ਅਜੀਤ ਸਿੰਘ ਅਤੇ ਲਾਲਾ ਲਾਜਪਤ ਰਾਏ ਨੇ ਕੀਤੀ ਹਾਲਾਂਕਿ ਮਤਲਬ ਲਾਲਾ ਲਾਜਪਤ ਰਾਏ ਹਿੰਦੂ ਸੀ ਉਹਨਾਂ ਨੂੰ ਵੀ ਅੱਤਵਾਦੀ ਲਹਿਰ ਦੇ ਆਗੂ ਦੱਸਿਆ ਗਿਆ ਇਹ ਜਿਹੜੇ ਦੇਸ਼ ਦੇ ਤੁਹਾਡੇ 'ਤੇ ਵੀ ਕੁਛ ਗੱਲਾਂ ਉੱਠੀਆਂ ਤੁਸੀਂ ਵਿਧਾਨ ਸਭਾ 'ਚ ਵੀ ਆਖਿਆ ਕਿ ਜੇ ਤੁਸੀਂ ਅੱਤਵਾਦ ਆਪਣੇ ਲੋਕਾਂ ਦੇ ਲੜਨ ਨੂੰ ਅੱਤਵਾਦੀ ਕਹਿੰਦੇ ਹੋ ਤਾਂ ਮੈਂ ਅੱਤਵਾਦੀ ਹਾਂ ਇਹ ਜਿਹੜਾ ਪੱਖ ਹੈ ਕਿ ਅੱਜ
ਐਨ ਸੀ ਆਰ ਟੀ ਆਜ਼ਾਦ ਦੇਸ਼ ਦੇ ਵਿੱਚ ਵੀ ਉਹਨਾਂ ਸ਼ਹੀਦਾਂ ਨੂੰ ਅੱਤਵਾਦੀ ਕਹੀ ਜਾਂਦੀ ਹੈ। ਅੱਜ ਕੱਲ੍ਹ ਤਾਂ ਵੈਸੇ ਫੇਸਬੁੱਕ 'ਤੇ ਵੀ ਜਦੋਂ ਕੋਈ ਬਹੁਤ ਸੋਹਣੀ ਗੱਲ ਹੁੰਦੀ ਹੈ ਅਗਲਾ ਕਹਿੰਦਾ ਜੀ ਅੱਤ ਹੈ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਅੱਤਵਾਦ ਕੀ ਹੈ ਅਸਲ ਦੇ ਵਿੱਚ? ਇਹ ਦੁਖਾਂਤ ਹੈ ਜੀ ਹਿੰਦੁਸਤਾਨ ਦਾ ਕਿ ਜਿਹੜੇ ਲੋਕਾਂ ਨੇ ਉਸ ਸਮੇਂ ਦੀਆਂ ਹਕੂਮਤਾਂ ਦੇ ਵਿਰੁੱਧ ਲੜ ਕੇ ਇਹ ਮਿੱਥ ਕੇ ਕਿ ਅਸੀਂ ਆਪਣਾ ਆਪ ਕੁਰਬਾਨ ਕਰ ਦੇਵਾਂਗੇ ਪਰ ਸਾਡਾ ਦੇਸ਼ ਆਜ਼ਾਦ ਹੋਣਾ ਚਾਹੀਦਾ, ਜਿਹਨਾਂ ਵਿੱਚੋਂ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਵੀ ਜਿੱਥੇ ਜਾਂਦਾ ਹੈ, ਦੇਸ਼ ਦੇ ਹੋਰ ਲੀਡਰ ਸਾਹਿਬਾਨ ਵੀ ਜਿੱਥੇ ਜਾਂਦੇ ਨੇ, ਪਾਰਲੀਮੈਂਟ ਦੇ ਵਿੱਚ ਵੀ ਜਦੋਂ ਗੱਲ ਹੁੰਦੀ ਹੈ ਉਦੋਂ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਕਿਹਾ ਜਾਂਦਾ ਹੈ, ਪਰ ਜੇ ਸਰਕਾਰੀ ਕਾਗਜ਼ਾਂ 'ਚ ਦੇਖੀਏ ਤਾਂ ਅੱਜ ਵੀ ਉਹਨਾਂ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ, ਨਹੀਂ ਦਿੱਤਾ ਗਿਆ। ਇਹਦੇ ਵਾਸਤੇ ਪੰਜਾਬ ਦੀ ਵਿਧਾਨ ਸਭਾ 'ਚ ਵੀ ਮਤੇ ਪਾਸ ਕੀਤੇ ਗਏ, ਹਿੰਦੁਸਤਾਨ ਦੀ ਸਰਕਾਰ ਨੂੰ ਵੀ ਕਿਹਾ ਗਿਆ। ਔਰ ਜਿੱਥੋਂ ਤੱਕ ਆਜ਼ਾਦੀ ਦੀ ਲਹਿਰ ਦੇ ਵਿੱਚ ਸਿੱਖਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ, ਮਤਲਬ ਸਾਨੂੰ ਮਾਣ ਹੈ ਕਿ ਸਾਡੇ ਪੰਜਾਬੀਆਂ ਨੇ ਸਾਡੇ ਸਿੱਖਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਕੁਰਬਾਨੀਆਂ ਦਿੱਤੀਆਂ, ਪਰ ਹਿੰਦੂ ਕਮਿਊਨਿਟੀ ਦੇ ਲੋਕਾਂ ਨੇ ਵੀ, ਰਾਜਗੁਰੂ ਜੀ, ਸੁਖਦੇਵ ਜੀ ਵੀ ਹਿੰਦੂ ਸਨ, ਉਹ ਵੀ ਸ਼ਹੀਦ ਭਗਤ ਸਿੰਘ ਦੇ ਸਾਥੀ ਸਨ, ਉਹਨਾਂ ਨੇ ਵੀ ਅੱਜ ਉਸੇ ਤਰ੍ਹਾਂ ਟ੍ਰੀਟ ਕੀਤਾ ਜਾਂਦਾ ਹੈ, ਚਾਹੇ ਸ਼ਹੀਦ ਆਜ਼ਮ ਦੇ ਚਾਚਾ ਜੀ ਰਹਿਮਤ ਅਲੀ ਵਜ਼ੀਦ ਕੇ ਸੀਗੇ, ਹੋਰ ਲੋਕ ਜਿਹੜੇ ਜਿਹੜੇ ਸੀ, ਸ਼ਹੀਦ ਊਧਮ ਸਿੰਘ ਨੇ, ਕਰਤਾਰ ਸਿੰਘ ਸਰਾਭਾ ਨੇ, ਹਾਂਜੀ। ਮੇਰਾ ਕਹਿਣ ਦਾ ਮਤਲਬ ਆ ਇਹ ਅੱਜ ਵੀ ਕਿਤਾਬਾਂ ਦੇ ਵਿੱਚ ਸਾਡੇ ਸਰਕਾਰ ਨੇ ਸ਼ਹੀਦਾਂ ਦਰਜ ਦਿੱਤਾ ਕਿ ਨਹੀਂ ਦਿੱਤਾ, ਇੱਕ ਬੁੱਧੀਜੀਵੀ ਇੱਕ ਲੇਖਕ ਜਿਹੜਾ ਉਹਦੀ ਸੋਚ ਕਿੱਥੇ? ਹਾਂ, ਮਤਲਬ ਯੂਨੀਵਰਸਿਟੀ ਦੀਆਂ ਮੈਂ ਹੈਰਾਨੀ ਹੈ, ਪੰਜਾਬੀ ਯੂਨੀਵਰਸਿਟੀ ਦੀ ਬੜੀ ਵਿਵਾਦਿਤ ਇੱਕ ਕਿਤਾਬ ਹੈ ਉਸ ਭਗਤ ਸਿੰਘ ਦੀ ਜੀਵਨੀ ਹੈ ਜਿਸ ਦੇ ਬਾਰੇ ਉਸ ਦੇ ਵਿੱਚ ਵੀ ਉਹਨਾਂ ਨੂੰ ਅੱਤਵਾਦੀ ਲਿਖਿਆ ਹੋਇਆ। ਹੋਰ ਤੇ ਹੋਰ ਲਾਲਾ ਲਾਜਪਤ ਰਾਏ ਨਾਲ ਸਰਦਾਰ ਅਜੀਤ ਸਿੰਘ ਜਿਨ੍ਹਾਂ ਨੇ ਕਿ 42 ਸਾਲ ਜਲਾਵਤਨੀ ਕੱਟੀ ਦੇਸ਼ ਦੇ ਲਈ, ਸੋ ਇਹ ਮਤਲਬ ਜਿਹੜੀ ਸਟੇਟ ਹੈ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਜੂਝਣ ਵਾਲੇ ਲੋਕ ਨੇ ਉਹਨਾਂ ਨੂੰ ਇਸ ਤਰ੍ਹਾਂ ਟਵਾਣਾ। ਜਿਸ ਤੱਕ ਮੇਰੇ ਬਾਰੇ ਗੱਲ ਹੈ, ਮੈਨੂੰ ਵਿਧਾਨ ਸਭਾ ਦੇ ਵਿੱਚ ਇਸ ਗੱਲ ਦਾ ਕਈ ਵਾਰਾਂ ਸਾਹਮਣਾ ਕਰਨਾ ਪਿਆ, ਜਦੋਂ ਬੇਬਾਕੀ ਨਾਲ ਗੱਲ ਕਰੀਦੀ ਹੈ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ, ਪੰਜਾਬ ਵਿਰੋਧੀਆਂ ਦੀ ਸੋਚ ਨੂੰ ਨੰਗਿਆਂ ਕਰੀਦਾ ਹੈ, ਚਾਹੇ ਕੋਈ ਵੀ ਹੋਵੇ, ਫਿਰ ਉਹ ਉੱਥੇ ਮੇਰੇ 'ਤੇ ਫਿਰ ਇਸੇ ਤਰੀਕੇ ਨਾਲ ਹਮਲਾ ਕੀਤਾ ਜਾਂਦਾ, ਪਤਾ ਸਾਨੂੰ ਪਤਾ ਜਿੰਨਾ ਕੁ ਤੂੰ ਹੈਗਾ ਆ, ਤੂੰ ਤਾਂ ਵੱਡਾ ਅੱਤਵਾਦੀ ਹੈ। ਅਤੇ ਫਿਰ ਮੈਂ ਉੱਥੇ ਇੱਕੋ ਗੱਲ ਕਰਦਾ, ਮੈਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਹਮੇਸ਼ਾ ਇਹੀ ਗੱਲ ਕਹਿੰਦੇ ਸੀ, ਜਦੋਂ ਉਹਨਾਂ ਨੂੰ ਦੇਸ਼ ਦੀ ਹਕੂਮਤ ਜਾਂ ਦੇਸ਼ ਦੇ ਵੱਡੇ ਆਪਣੇ ਆਪ ਨੂੰ ਵਫ਼ਾਦਾਰ ਕਹਿਣ ਵਾਲੇ ਲੋਕ ਕਹਿੰਦੇ ਸੀ ਇਹ ਤਾਂ ਅੱਤਵਾਦੀ ਹੈ, ਤਾਂ ਉਹ ਕਹਿੰਦਾ ਸੀ ਜੇ ਕੌਮ ਵਾਸਤੇ, ਕੌਮ ਦੇ ਹਿੱਤਾਂ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਅਤੇ ਅਨਿਆਂ ਦੇ ਵਿਰੁੱਧ ਗੱਲ ਕਰਨਾ ਅਤੇ ਉਹਦੇ ਵਾਸਤੇ ਲੜਨਾ ਅੱਤਵਾਦੀ ਹੈ ਤਾਂ ਮੈਂ ਅੱਤਵਾਦੀ ਹਾਂ। ਅਤੇ ਮੈਂ ਵੀ ਉਹੀ ਗੱਲ ਕਹਿੰਦਾ ਕਿ ਮੈਂ ਪੰਜਾਬ ਦੇ ਹੱਕਾਂ ਦੀ ਖਾਤਰ, ਪੰਜਾਬ ਦੇ ਹਿੱਤਾਂ ਦੀ ਖਾਤਰ, ਕੌਮ ਦੀ ਖਾਤਰ, ਧਰਮ ਦੀ ਖਾਤਰ, ਸੱਚ ਦੀ ਖਾਤਰ, ਅਨਿਆਂ ਦੇ ਵਿਰੁੱਧ, ਔਰ ਚਾਹੇ ਅਨਿਆਂ ਕਿਸੇ ਨਾਲ ਵੀ ਹੋਵੇ, ਚਾਹੇ ਸਿੱਖ ਨਾਲ ਹੋਵੇ, ਚਾਹੇ ਕਿਸੇ ਹੋਰ ਕਮਿਊਨਿਟੀ ਨਾਲ ਵੀ ਹੋਵੇ, ਉਹਦੀ ਖਾਤਰ ਹਮੇਸ਼ਾ ਲੜੇ ਹਾਂ। ਅਤੇ ਤੁਸੀਂ ਭਾਈ ਅੱਤਵਾਦੀ ਕੀ ਜਾਓ, ਇਹਨਾਂ ਜਿਹੜੇ ਤੁਸੀਂ ਇਹੋ ਜਿਹੇ ਲਫ਼ ਜਾਂਦੇ ਨਾ ਨਵਾਜ ਦੇ ਜੇ, ਮੈਨੂੰ ਇਹਦੇ ਨਾਲ ਕੋਈ ਫਰਕ ਨਹੀਂ ਜੀ। ਵਲਡਵਾ ਸਾਹਿਬ, ਇੱਕ ਵਕਫੇ ਤੋਂ ਬਾਅਦ ਆਪਾਂ ਫਿਰ ਸਾਂਝ ਦਰਸ਼ਕਾਂ ਦੇ ਨਾਲ ਦੁਬਾਰਾ ਪਾਉਂਦੇ ਹਾਂ। ਅਕਾਲ ਚੈਨਲ ਦੇ ਸਤਿਕਾਰਤ ਦਰਸ਼ਕੋ, ਪੰਜਾਬ 2017 ਇਸ ਪ੍ਰੋਗਰਾਮ ਦੇ ਵਿੱਚ ਜਿਸ ਤਰ੍ਹਾਂ ਅਸੀਂ ਸਾਰੇ ਹਲਕਿਆਂ ਦੇ ਜਿਹੜੇ ਅਗਵਾਈ ਕਰਦੇ MLAs ਨੇ ਉਹਨਾਂ ਦੇ ਨਾਲ ਤੁਹਾਡੀ ਜਾਣ ਪਹਿਚਾਣ ਕਰਾਉਣ ਦਾ, ਇਲਾਕੇ ਦੀਆਂ ਸਮੱਸਿਆਵਾਂ, ਇਲਾਕੇ ਦੀ ਖਾਸੀਅਤ ਦੀਆਂ ਗੱਲਾਂ ਕਰਦੇ ਹਾਂ। ਸੋ ਖੇਮਕਰਨ ਤੋਂ ਦੂਸਰੀ ਵਾਰੀ ਅਕਾਲੀ ਦਲ ਦੀ ਤਰਫੋਂ ਨੁਮਾਇੰਦਗੀ ਕਰ ਰਹੇ ਜਿਹੜੇ ਵਿਧਾਨਕਾਰ ਨੇ, ਚੀਫ ਪਾਰਲੀਮਾਨੀ ਸੈਕਟਰੀ ਨੇ, ਵਾਟਰ ਐਂਡ ਸੈਨੀਟੇਸ਼ਨ ਜਿਹੜਾ ਜਿਨ੍ਹਾਂ ਕੋਲ CPS ਨੇ, ਸਾਹਿਬ ਵਿਰਸਾ ਸਿੰਘ ਬਲਟੋਆ ਆਪਣੇ ਨਾਲ ਇਸ ਵਕਤ ਹਾਜ਼ਰ ਨੇ। ਬਲਟੋਆ ਸਾਹਿਬ, ਤੁਹਾਡੇ ਇਲਾਕੇ ਦੀਆਂ ਜੇ ਸਮੱਸਿਆਵਾਂ ਨੂੰ ਵੇਖੀਏ, ਬਹੁਤ ਸਾਰੀ ਖਾਸੀਅਤ ਇਸ ਇਲਾਕੇ ਦੀ ਹੈ, ਜਿਹੜੀ ਸੈਕਿੰਡ ਵਰਲਡ ਵਾਰ ਤੋਂ ਬਾਅਦ, ਦੂਜੀ ਸੰਸਾਰ ਜੰਗ ਤੋਂ ਬਾਅਦ ਜੇ ਕਿਤੇ ਆਲਮੀ ਪੱਧਰ 'ਤੇ ਦੁਨੀਆ ਭਰ ਦੇ ਵਿੱਚ ਟੈਂਕਾਂ ਦਾ ਭੇੜ ਹੋਇਆ ਤਾਂ ਤੁਹਾਡਾ ਖਿੱਤਾ ਸੀ, ਜਿਸ ਨੂੰ ਇੱਕ ਪੈਟਰਨ ਬੈਲਟ ਵੀ ਕਿਹਾ ਜਾਂਦਾ, ਜਿੱਥੇ 90 ਦੇ ਕਰੀਬ ਜਿਹੜੇ ਪਾਕਿਸਤਾਨ ਦੇ ਪੈਟਰਨ ਟੈਂਕ ਨੇ ਉਹ ਭਾਰਤੀ ਫੌਜਾਂ ਨੇ ਖੋਏ। ਆਸਲ ਉਤਾੜ ਦਾ ਇਲਾਕਾ ਜਾਂ ਸ਼ੇਖ ਬ੍ਰਹਮ ਦੀ ਜਿਹੜੀ ਮੁਕੱਦਸ ਜਗ੍ਹਾ, ਜਿੱਥੇ ਭਾਰਤ ਅਤੇ ਪਾਕਿਸਤਾਨ ਦੇ ਲੋਕ ਨਤਮਸਤਕ ਹੁੰਦੇ ਨੇ, ਕਾਫੀ ਸਾਰੀਆਂ ਖਾਸੀਅਤਾਂ ਨੇ ਇਸ ਇਲਾਕੇ ਦੀਆਂ ਅਤੇ ਕਾਫੀ ਸਾਰੀਆਂ ਖੁਆਰੀਆਂ ਵੀ ਨੇ। ਬਾਰਡਰ ਸਟੇਟ ਹੈ ਮੁੱਖ ਤੌਰ 'ਤੇ। ਜਿਹੜੀ ਸਮੱਸਿਆ ਤੁਹਾਡੇ ਇਲਾਕੇ ਦੇ ਵਿੱਚ ਜੋ ਅਸੀਂ ਵੇਖਿਆ ਕਿ ਬਾਰਡਰ ਸਟੇਟ ਹੋਣ ਕਰਕੇ, ਬਾਰਡਰ ਸਰਹੱਦੀ ਪੱਟੀ ਹੋਣ ਕਰਕੇ,
ਕਾਫੀ ਸਾਰੀਆਂ ਕਿਸਾਨਾਂ ਹੀ ਨੂੰ ਸਮੱਸਿਆਵਾਂ ਨੇ, ਤੁਸੀਂ ਆਪਣੇ 10 ਵਰਿਆਂ ਦੇ ਦੌਰਾਨ ਕੀ ਹੱਲ ਕਰਵਾਇਆ? ਟਵਾਣਾ ਜੀ, ਪਹਿਲਾਂ ਤਾਂ ਮੈਂ ਇੱਥੋਂ ਗੱਲ ਸ਼ੁਰੂ ਕਰੂੰਗਾ ਜੀ ਕਿ 1947 ਤੋਂ ਪਹਿਲਾਂ ਪੂਰੇ ਹਿੰਦੁਸਤਾਨ 'ਚ ਜੀ ਪੂਰੇ ਹਿੰਦੁਸਤਾਨ 'ਚ ਜੇ ਸਭ ਤੋਂ ਜਰਖੇਜ਼ ਧਰਤੀ, ਉਪਜਾਊ ਧਰਤੀ ਅਤੇ ਅਮੀਰ ਵਿਰਾਸਤ ਵਾਲਾ ਜਿਹੜਾ ਇਲਾਕਾ ਸੀਗਾ ਅਤੇ ਜਿੱਥੋਂ ਖੁਸ਼ਹਾਲੀ ਜਿੱਥੇ ਸੀਗੀ, ਸਭ ਤੋਂ ਵੱਧ ਖੁਸ਼ਹਾਲੀ ਸੀਗੀ ਜੀ, ਉਹ ਇਹ ਬੈਲਟ ਸੀ ਜਿਹੜੀ ਲਾਹੌਰ ਦੀ ਬੈਲਟ ਵੱਜਦੀ ਹੈ, ਜਿਹੜਾ ਕਸੂਰ ਦਾ ਏਰੀਆ ਵੱਜਦਾ ਹੈ, ਪੱਟੀ, ਇਹ ਮਤਲਬ ਖੇਮਕਰਨ ਸੈਕਟਰ ਲਾ ਲਓ, ਵਲਟੋਹਾ ਲਾ ਲਓ ਦਾ ਇਲਾਕਾ ਤੱਕ ਪੱਟੀ, ਕਿਉਂਕਿ ਮੈਨੂੰ ਇੱਕ ਪੁਰਾਣਾ ਮੁਹਾਵਰਾ, ਖੈਰ ਤੁਹਾਡਾ ਤਾਂ ਨਾਮ ਵੀ ਵਿਰਸਾ ਸਿੰਘ ਹੈ, ਅਤੇ ਵਿਰਸਾ ਸਿੰਘ ਜੀ ਪੱਟੀ ਦੇ ਬਾਰੇ ਇੱਕ ਤੱਤ ਸੀ ਕਿ ਇੱਥੋਂ ਜਿਹੜਾ ਮਾਲੀ ਹੈ ਸਭ ਤੋਂ ਜ਼ਿਆਦਾ ਸੀ, ਇਸਨੂੰ ਕਿਹਾ ਜਾਂਦਾ ਸੀ ਪੱਟੀ 9 ਲੱਖੀ, ਪੱਟੀ 9 ਲੱਖੀ ਸਭ ਤੋਂ ਜ਼ਿਆਦਾ ਮਾਲੀ ਸੀ ਇਸ ਇਲਾਕੇ ਦੇ। ਤੁਸੀਂ ਮੁਗਲਾਂ ਵੇਲੇ ਦੀ ਗੱਲ ਕਰਦੇ ਜੀ, ਮੁਗਲਾਂ ਵੇਲੇ ਤੋਂ ਬਾਅਦ ਵੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਜਦੋਂ ਆਇਆ, ਜਦੋਂ ਇਸੇ ਇਲਾਕੇ ਦੇ ਲੋਕਾਂ ਨੇ ਉਹਦੇ ਵਾਸਤੇ ਜੱਦੋਜਹਿਦ ਕੀਤੀ ਅਤੇ ਰਾਜ ਸਥਾਪਿਤ ਕੀਤਾ ਜੀ, ਉਹਦੇ 'ਚ ਫਿਰ ਇਹਨਾਂ ਦੀ ਹੋਰ ਵੀ ਸਥਾਪਤੀ ਹੋਈ ਅਤੇ ਆਰਥਿਕ ਤੌਰ 'ਤੇ ਹੋਰ ਵੀ ਮਜ਼ਬੂਤ ਹੋਏ। ਇਹ ਇਲਾਕਾ ਜਿਹੜਾ ਸਭ ਤੋਂ ਜ਼ਿਆਦਾ ਆਰਥਿਕ ਤੌਰ 'ਤੇ ਖੁਸ਼ਹਾਲ ਸੀਗਾ ਜੀ, ਅਤੇ ਸਭ ਤੋਂ ਜਿਹੜੀ ਸਾਡੀ ਕਿਸਮਤ ਦੇ ਉੱਤੇ ਜਿਹੜੀ ਲਕੀਰ ਬਾਰਡਰ ਦੀ ਲਕੀਰ ਤਾਂ ਖਿੱਚੀ ਗਈ ਜੀ, ਪਰ ਅਸੀਂ ਬਾਰਡਰ 'ਤੇ ਆ ਗਏ, ਪਿੱਛੇ ਚਲੇ ਗਏ ਅਤੇ ਸਾਨੂੰ ਸਮੇਂ ਦੀਆਂ ਸਰਕਾਰਾਂ ਨੇ ਵੀ ਪਿੱਛੇ ਤੱਕ ਕੇ ਰੱਖ ਦਿੱਤਾ। ਜਿੰਨੀਆਂ ਮਾਰਾਂ ਪਈਆਂ ਨੇ, ਚਾਹੇ 1947 ਦੀ ਵੰਡ ਦੀ ਗੱਲ ਕਰ ਲਈਏ ਜੀ, ਸਾਡਾ ਖੇਮਕਰਨ ਜਿਹੜਾ ਸ਼ਹਿਰ ਸੀਗਾ, ਇਹ ਇੱਥੇ ਇੱਥੋਂ ਦੀਆਂ ਬਣੀਆਂ ਹੋਈਆਂ ਵਸਤਾਂ ਜਿਹੜੀਆਂ ਬਾਹਰ ਜਾਂਦੀਆਂ ਸੀ, ਅੱਛਾ ਜੀ, ਬਹੁਤ ਮਸ਼ਹੂਰ ਸੀਗਾ ਅਤੇ ਬੜੇ ਵੱਡੇ ਵੱਡੇ ਵਪਾਰੀ ਸੀਗੇ ਜੀ। 47 ਤੋਂ ਬਾਅਦ, 47 ਨੇ ਅਸਰ ਕੀਤਾ, ਫਿਰ 1965 ਦੀ ਜੰਗ ਨੇ ਕੀਤਾ ਬਹੁਤ ਜ਼ਿਆਦਾ। 1965 ਦੀ ਜੰਗ ਦੇ ਵਿੱਚ ਤਾਂ ਖੇਮਕਰਨ ਜਿਹੜਾ ਸੀ ਸ਼ਹਿਰ ਸੀਗਾ ਸਾਰਾ ਪਾਕਿਸਤਾਨ ਦੇ ਕਬਜ਼ੇ ਥੱਲੇ ਆ ਗਿਆ ਸੀ, ਚੁਗਾਠਾਂ ਤੱਕ ਜਿਹੜੀਆਂ ਉਹ ਦੇੜ ਕੇ ਲੈ ਗਏ ਸੀਗੇ ਪਾਕਿਸਤਾਨ ਵਾਲੇ, ਮਾਲ ਪਸ਼ੂ ਸਾਰਾ ਸਭ ਕੁਛ ਲੈ ਗਏ ਸੀਗੇ। ਔਰ ਫਿਰ 1971 ਦੀ ਲੜਾਈ ਜਿਹੜੀ ਹੈ, ਫਿਰ ਜਿਹੜੇ ਚੰਗੇ ਵਪਾਰੀ ਸੀ, ਚੰਗੇ ਲੋਕ ਸੀ ਜਿਹੜੇ, ਉਹ ਉੱਧਰ ਦਾ ਆਪਦਾ ਏਰੀਆ ਛੱਡ ਕੇ ਕੋਈ ਕਿਤੇ ਚਲਾ ਗਿਆ, ਕੋਈ ਕਿਤੇ ਚਲਾ, ਉਜਾੜ ਹੋ ਗਿਆ, ਉਜਾੜ ਹੋ ਗਿਆ। ਫਿਰ ਉਸ ਤੋਂ ਬਾਅਦ ਮਿਲੀਟੈਂਸੀ ਆ ਗਈ, ਮਿਲੀਟੈਂਸੀ ਦੇ ਨਾਲ ਜਿਹੜੀ ਹੈ ਸਮੇਂ ਦੀ ਸਰਕਾਰ ਨੇ ਜਿਹੜੀ ਕੰਡਿਆਲੀ ਤਾਰ ਜਿਹੜੀ ਹੈ ਸੈਂਟਰ ਸਰਕਾਰ ਨੇ ਉੱਥੇ ਖਿੱਚ ਦਿੱਤੀ। ਹੁਣ ਜਿਹੜੀ ਉਹ ਕੰਡਿਆਲੀ ਤਾਰ ਹੈ, ਚਾਹੇ ਸਾਡੇ ਦੇਸ਼ ਦੀ ਸੁਰੱਖਿਆ ਤਾਂ ਕਰਦੀ ਹੈ, ਬੜੀ ਚੰਗੀ ਗੱਲ ਹੈ, ਪਰ ਦੇਸ਼ ਦੀ ਸੁਰੱਖਿਆ ਦੇ ਨਾਲ ਨਾਲ ਜਿਹੜੇ ਸਰਹੱਦੀ ਕਿਸਾਨ ਨੇ ਉਹਨਾਂ ਨੂੰ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਔਰ ਜਿਹੜੀ ਉੱਥੇ BSF ਲੱਗੀ ਹੈ ਤਾਂ ਸਾਡੇ ਆਪਣੇ ਨੇ, ਸਾਡੇ ਦੇਸ਼ ਦੇ ਨਾਲ ਉਹ ਵੀ ਜਵਾਨ ਨੇ ਜਿਹੜੇ ਦੇਸ਼ ਦੀ ਸੁਰੱਖਿਆ ਕਰਦੇ ਨੇ, ਪਰ ਅੱਜ ਵੀ ਦੇਸ਼ ਦੇ ਸਰਹੱਦੀ ਕਿਸਾਨ ਦੇ ਨਾਲ ਗੁਲਾਮੀ ਵਾਲਾ ਸਲੂਕ, ਭਾਵੇਂ 100 ਕਹੀਏ, ਔਫਿਸਰਾਂ ਨੂੰ ਵੀ ਕਹੀਦਾ ਕਿ ਭਾਈ ਇਹਨਾਂ ਨਾਲ ਸਲੂਕ ਤਾਂ ਚੰਗਾ ਕਰੋ, ਕੋਈ ਇਹ ਇਹ ਕੋਈ ਬਗਾਨੇ ਦੇਸ਼ ਦੇ ਲੋਕ ਤਾਂ ਨਹੀਂ ਗਏ, ਨਾ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਨੇ, ਦੁਸ਼ਵਾਰੀਆਂ ਮਿਲਦੀਆਂ ਨੇ। ਮੈਂ ਉਹ ਜਿੰਨੇ ਸਰਹੱਦੀ ਕਿਸਾਨਾਂ ਦੀਆਂ ਸਮੱਸਿਆਵਾਂ ਸੀਗੀਆਂ ਵਿਧਾਨ ਸਭਾ 'ਚ ਉਠਾਈਆਂ, ਲਿਖਤੀ ਰੂਪ 'ਚ ਪੰਜਾਬ ਸਰਕਾਰ ਦੇ ਰਾਹੀਂ ਗੌਰਮੈਂਟ ਆਫ ਇੰਡੀਆ ਨੂੰ ਭੇਜੀਆਂ, ਸਰ ਪ੍ਰਕਾਸ਼ ਸਿੰਘ ਬਾਦਲ ਨੇ ਮੇਰੇ ਉਹ ਮਸਲੇ ਉਠਾਉਣ ਤੋਂ ਬਾਅਦ ਹਿੰਦੁਸਤਾਨ ਦੀ ਸਰਕਾਰ ਕੋਲ ਉਠਾਏ, ਕਿਉਂਕਿ ਸਾਡੇ ਜਿਹੜੇ 1947 ਤੋਂ ਲੈ ਕੇ ਜਦੋਂ ਤੋਂ ਇਹ ਹਿੰਦ ਪਾਕਿਸਤਾਨ ਦੀ ਵੰਡ ਹੋਈ ਹੈ, ਜਿਹੜੀ ਬਾਰਡਰ ਲਾਈਨ ਬਣੀ ਹੈ, ਉਹਦੇ ਨਾਲ ਇੱਕ 11 ਫੁੱਟ ਦਾ ਰਸਤਾ ਹੈ ਜੀ, 11 ਫੁੱਟ ਦਾ ਰਸਤਾ ਜਿਹੜੇ ਕਿਸਾਨਾਂ ਦੀ ਜ਼ਮੀਨ 'ਚ, ਕਿਸਾਨਾਂ ਬਦੋ ਬਦੀ ਜਿਹੜੀ ਆ BSF ਜਿਹੜੀ ਵਰਤ ਰਹੀ ਸੀ ਉਹਦੇ ਉਹਦਾ ਕੋਈ ਚਵਾਨੀ ਨਹੀਂ ਸੀ ਮਿਲੀ, ਉਹ ਕਰਵਾਏ। ਇਸ ਤੋਂ ਇਲਾਵਾ ਹੋਰ ਕਈ ਮਸਲੇ ਸੀਗੇ, 44 ਫੁੱਟ ਕੰਡਿਆਲੀ ਤਾਰ ਦੇ ਕਈਆਂ ਨੂੰ ਅਜੇ ਤੱਕ ਨਹੀਂ ਮਿਲੇ ਸੀਗੇ, ਇਸ ਤਰ੍ਹਾਂ ਦੇ ਜਿਹੜੇ ਮਸਲੇ ਉੱਥੇ ਉਠਾਏ, ਜਿਹੜੀਆਂ ਹੋਰ ਉਹਨਾਂ ਦੀਆਂ ਸਮੱਸਿਆਵਾਂ ਸੀ, ਜਿੰਨੀਆਂ ਸਮੱਸਿਆਵਾਂ ਸੀਗੀਆਂ ਉਹ ਉਠਾਈਆਂ। ਜਿਹੜੀਆਂ ਡਿਫੈਂਸ ਡਰੇਨਾਂ ਨੇ ਜਿਹੜੀਆਂ ਕਿ ਮੋਰਚਾਬੰਦੀ ਬਣੀ ਹੈ ਕਿ ਜੇ ਪਾਕਿਸਤਾਨੀ ਐਡਵਾਂਸ ਕਰ ਜਾਂਦੇ ਨੇ ਅਤੇ ਤੁਸੀਬੰਦ ਬਣੇ ਹੋਏ ਨੇ, ਨਹਿਰਾਂ ਵੱਡੀਆਂ ਬਣੀਆਂ ਹੋਈਆਂ ਜਿਹਨੂੰ ਡਿਫੈਂਸ ਡਰੇਨ ਕਹਿੰਦੇ ਨੇ, ਉਹਨਾਂ ਦੇ ਉੱਤੇ ਪੁਲਾਂ ਦੀ ਡਿਮਾਂਡ ਸੀ ਬੜੇ ਚਿਰ ਦੀ, ਉਹ ਬੜੇ ਜੱਦੋਜਹਿਦ ਤੋਂ ਬਾਅਦ ਮਨਜ਼ੂਰ ਕਰਵਾਇਆ ਅਤੇ ਉਹਨਾਂ ਨੂੰ ਤਮੀਰ ਕਰਵਾਇਆ ਜੀ। ਇਸ ਤਰ੍ਹਾਂ ਦੀ ਜਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਉੱਥੋਂ ਦੀਆਂ ਉਹ ਹੈਗੀਆਂ ਨੇ, ਪਰ ਉਹਨਾਂ ਨੂੰ ਦੂਰ ਕਰਨ ਵਾਸਤੇ ਜੋ ਮੇਰਾ ਰੋਲ ਬਣ ਸਕਦਾ ਸੀ ਉਹਦੇ ਤੋਂ ਵੱਧ ਕੇ ਅਦਾ। ਇੱਕ ਜਿਸ ਤਰ੍ਹਾਂ ਨਸ਼ਿਆਂ ਦੀ ਹੱਬ ਬਾਰਡਰ ਸਟੇਟ, ਬਾਰਡਰ ਦੇ ਇਲਾਕੇ, ਸਰਹੱਦੀ ਇਲਾਕੇ ਹੈਗੇ ਨੇ, ਉਸ ਮੁਤਲਕ ਕਾਫੀ ਸਾਰੀਆਂ ਸਮੱਸਿਆਵਾਂ ਨੇ, ਸਮਗਲਿੰਗ ਵਗੈਰਾ ਦੀਆਂ। ਇਹ 'ਚ ਕੋਈ ਦਰਾਵਾਂ ਨਹੀਂ ਗੀਆਂ ਕਿ ਸਮਗਲਿੰਗ ਬੜੇ ਲੰਬੇ ਸਮੇਂ ਤੋਂ ਜਿਹੜੀ ਹੈ ਇਹ ਚੱਲਦੀ ਰਹੀ ਹੈ ਜੀ, ਪਰ ਪਹਿਲਾਂ ਸਮਗਲਿੰਗ ਹੋਰ ਤਰ੍ਹਾਂ ਦੀ ਸੀ, ਪਹਿਲਾਂ ਸੋਨੇ ਵਗੈਰਾ ਦੀ ਹੁੰਦੀ ਸੀ ਜਾਂ ਵਸਤਾਂ ਦੀ ਸੀ, ਹੈ ਤਾਂ ਉਹ ਵੀ ਮਾੜੀ ਗੱਲ ਜੀ, ਪਰ ਜਿਹੜੀ ਇਹ ਸਮਗਲਿੰਗ ਹੈ ਜਿਹਨੇ ਪੂਰੇ ਪੰਜਾਬ ਨੂੰ ਅਤੇ ਪੂਰੇ ਹਿੰਦੁਸਤਾਨ ਨੂੰ ਜਿਹਨੇ ਪਰੇਸ਼ਾਨ ਕੀਤਾ ਹੋਇਆ, ਇਹਦੇ ਵਾਸਤੇ ਕਿਉਂਕਿ ਉੱਥੇ ਜਿਹੜਾ ਕੁਛ ਏਰੀਆ ਹੈ ਜਿਹੜਾ ਬਾਰਡਰ ਦਾ, ਕੰਡਿਆਲੀ ਤਾਰ ਤੋਂ ਪਾਰ ਜਾਂ ਕੰਡਿਆਲੀ ਤਾਰ, ਇਹਦੇ ਉੱਤੇ ਕੇਵਲ ਅਤੇ ਕੇਵਲ ਬਾਰਡਰ ਸਿਕਿਉਰਿਟੀ ਫੋਰਸ ਜਿਹੜੀ ਹੈ BSF ਹੈ ਉਹਦੀ ਤੈਨਾਤੀ ਹੁੰਦੀ ਅਤੇ ਉਹਦਾ ਹੀ ਸਾਰਾ ਅਧਿਕਾਰ ਖੇਤਰ ਹੈ, ਉੱਥੇ ਨਾ ਤਾਂ ਪੰਜਾਬ ਪੁਲਿਸ ਜਾ ਸਕਦੀ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਹੋਰ ਏਜੰਸੀ ਉੱਥੇ ਕੰਮ ਨਹੀਂ ਕਰ ਸਕਦੀ। ਅਤੇ ਮੈਂ 2012 ਦੇ ਵਿੱਚ ਜਦੋਂ ਦੁਬਾਰਾ ਮੈਂ ਰਿਪੀਟ ਹੋ ਕੇ MLA ਬਣ ਕੇ ਆਇਆ, ਮੈਂ ਉਸ ਸਮੇਂ ਦੇ ਪ੍ਰਧਾਨ ਮੰਤਰੀ ਨੂੰ ਡਾਕਟਰ ਮਨਮੋਹਨ ਸਿੰਘ ਜੀ ਨੇ ਚਿੱਠੀ ਲਿਖੀ ਸੀ ਜੀ, ਵੀ ਬਾਰਡਰ ਦੇ ਉੱਤੇ ਜਿਹੜੀ ਇਹ ਡਰੱਗ ਜਿਹੜੀ ਕ੍ਰੋਸ ਹੁੰਦੀ ਹੈ ਅਤੇ ਇਹਦੇ ਕ੍ਰੋਸ ਹੋਣ ਦੇ ਪਿੱਛੇ ਮੈਂ ਨਹੀਂ ਕਹਿੰਦਾ ਕਿ BSF ਡਿਊਟੀ ਨਹੀਂ ਕਰਦੀ, ਪਰ ਬੜੀਆਂ ਕਮੀਆਂ ਨੇ, ਕੋਤਾਹੀਆਂ ਵੀ ਹੁੰਦੀਆਂ ਨੇ, ਬਹੁਤ ਅਫਸਰ ਉਹਨਾਂ ਨੇ ਤਬਦੀਲ ਵੀ ਕੀਤੇ ਨੇ। ਫਿਰ ਮੈਂ ਉਹ ਚਿੱਠੀ ਲਿਖੀ
ਚਿੱਠੀ ਦੇ ਉੱਤੇ ਅਸਰ ਵੀ ਹੋਇਆ। ਉਸ ਤੋਂ ਬਾਅਦ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਸ ਗੱਲ ਨੂੰ ਇਸ਼ੂ ਬਣਾਇਆ, ਧਰਨੇ ਦਿੱਤੇ, ਔਰ ਧਰਨੇ ਦੇਣ ਤੋਂ ਬਾਅਦ ਤੁਸੀਂ ਦੇਖੋਗੇ ਆਟੋਮੈਟਿਕ ਉਸ ਤੋਂ ਬਾਅਦ ਜਿਹੜਾ BSF ਦਾ ਰਿਸਪੋਂਸ, BSF ਦੀ ਕਾਰਗੁਜ਼ਾਰੀ ਦੇ ਵਿੱਚ ਕਿੰਨੀ ਬਿਹਤਰੀ ਆਈ ਹੈ, ਕਿੰਨੇ ਸਮਗਲਰ ਉਸ ਤੋਂ ਬਾਅਦ ਮਾਰੇ ਗਏ ਨੇ, ਉਸ ਤੋਂ ਬਾਅਦ ਕਿੰਨੀ ਰਿਕਵਰੀ ਹੋਈ ਹੈ। ਪਰ ਅਜੇ ਵੀ ਉੱਥੇ ਬੜਾ ਕੁਛ ਕਰਨ ਦੀ ਲੋੜ ਹੈ, ਕਿਉਂਕਿ ਇਹੀ ਜਿਹੜਾ ਸੈਕਟਰ ਹੈ ਜਿਹੜਾ ਬਾਰਡਰ ਦਾ ਪੰਜਾਬ ਦਾ, ਕਿਉਂਕਿ ਮੇਰੀ ਤਾਂ ਕੌਂਸਟੀਚੁਐਂਸੀ ਦੇ ਨਾਲ 100 ਕਿਲੋਮੀਟਰ ਬਾਰਡਰ ਲੱਗਦਾ। ਅੱਛਾ ਜੀ। ਹਾਂਜੀ, 95 ਕਿਲੋਮੀਟਰ ਜੈਗਜੈਗ ਬਾਰਡਰ ਜਿਹੜਾ ਆ। ਹੁਣ ਤੁਸੀਂ ਦੇਖੋ 500 ਕਿਲੋਮੀਟਰ ਦੇ ਵਿੱਚੋਂ ਪੰਜਵਾਂ ਹਿੱਸਾ ਕੇਵਲ ਤਾਂ ਕੇਵਲ ਇਹੀ ਹੈ, ਅਤੇ ਜਿੰਨੇ ਵੀ ਸਮਗਲਰ ਬੈਠੇ ਨੇ, ਜੋ ਪਤਾ ਹੈ, ਜੋ ਲੱਗਦਾ ਹੈ ਕਿ ਉਹ ਲਾਹੌਰ ਬੈਲਟ ਦੇ ਵਿੱਚ ਬੈਠੇ ਨੇ, ਇਸੇ ਏਰੀਏ 'ਚ ਬੈਠੇ ਨੇ, ਤਾਂ ਸਮਗਲਿੰਗ ਵਾਸਤੇ ਵੀ ਇਸੇ ਰਸਤੇ ਨੂੰ ਯੂਜ਼ ਕਰਦੇ ਰਹੇ ਨੇ। ਪਰ ਹੁਣ ਕਿਉਂਕਿ BSF ਨੇ ਕਾਫੀ ਸਖਤੀ ਕੀਤੀ, ਉਹਨਾਂ ਨੇ ਹੋਰ ਵੀ ਰਸਤੇ ਅਪਣਾਉਣੇ ਸ਼ੁਰੂ ਕਰ ਦਿੱਤੇ ਨੇ, ਸਮਗਲਿੰਗ ਦੀ ਮਾਰ ਜਿਹੜੀ ਹੈ ਉਹ ਵੱਜਦੀ ਰਹੀ ਹੈ। ਪਰ ਅੱਗੇ ਨਾਲੋਂ ਹੁਣ BSF ਦੀ ਮਜ਼ਬੂਤੀ, BSF ਦੀ ਕਾਰਗੁਜ਼ਾਰੀ ਕਰਕੇ ਵੀ ਉਹਦੇ 'ਚ ਬਹੁਤ ਵੱਡੀ ਰੋਕ ਹੈ ਜੀ। ਸਮਗਲਿੰਗ ਤੋਂ ਬਾਅਦ ਅਗਰ ਵੇਖੀਏ, ਲੋਕਾਂ ਨੂੰ ਸਿੱਖਿਅਤ ਕਰਨਾ ਜ਼ਰੂਰੀ ਹੈ, ਸਿਹਤ ਸੇਵਾਵਾਂ ਅਤੇ ਸੁੱਖ ਸਹੂਲਤਾਂ, ਸਿੱਖਿਆ ਦੇ ਮੁਤਾਬਕ ਤੁਸੀਂ ਕੀ ਕਰਿਆ 9 ਵਰ੍ਹਿਆਂ ਦੇ ਦੌਰਾਨ? ਸਿੱਖਿਆ ਪੱਖੋਂ ਬਹੁਤ ਪਛੜਿਆ ਇਲਾਕਾ ਸੀ ਤੁਹਾਡਾ। ਮੇਰੀ ਇਹ 'ਚ ਜੀ ਜਿਹੜੀ ਪ੍ਰਾਪਤੀ ਹੈ, ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਇਲਾਕੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਕਾਲਜ ਨਹੀਂ ਸੀ 2007 ਤੱਕ, ਕਿਸੇ ਵੀ ਤਰ੍ਹਾਂ ਦਾ। ਭੁੱਲਰ ਸਾਹਿਬ ਤਾਂ ਸਿੰਚਾਈ ਮੰਤਰੀ ਸੀ, ਉਹਨਾਂ ਨੇ ਕਿਉਂ ਨਹੀਂ ਕਰਵਾਇਆ? ਨਾ ਲੜਕਿਆਂ ਦਾ, ਨਾ ਲੜਕੇ, ਮੇਰਾ ਖਿਆਲ ਹੈ ਜੀ ਉਹ ਵੱਡੇ ਸਰਦਾਰ ਸੀ, ਉਹ ਜਵਾਹਰ ਲਾਲ ਨਹਿਰੂ ਜੀ ਵਾਂਗੂ, ਵੀ ਜੇ ਲੋਕ ਪੜ੍ਹ ਲਿਖ ਗਏ ਅਤੇ ਸਾਨੂੰ ਲੋਕ ਸਵਾਲ ਕਰਨਗੇ, ਇਸੇ ਤਰ੍ਹਾਂ ਵੱਡੇ ਸਰਦਾਰ ਸੀ ਉਹਨਾਂ ਨੂੰ ਸੀਗਾ ਵੀ ਤੁਸੀਂ ਕੀ ਕਰਵਾਇਆ। ਮੈਂ ਸਭ ਤੋਂ ਪਹਿਲਾਂ ਜੀ ਉੱਥੇ ਮਾਡਲ ਸਕੂਲ ਖੋਲ੍ਹਿਆ, CBSE ਪੈਟਰਨ 'ਤੇ ਨੇ। ਇਹ ਪਹਿਲੀ ਵਾਰੀ ਸਰਕਾਰੀ ਸਕੂਲ ਹੈਗੇ ਸੀਗਾ ਹਲਕੇ 'ਚ? ਸਰਕਾਰੀ ਸਕੂਲ ਹੈਗੇ ਨੇ ਜੀ, ਸੀਨੀਅਰ ਸੈਕੰਡਰੀ ਹੈਗੇ ਨੇ, ਹਾਈ ਸਕੂਲ, ਕਾਲਜ ਕੋਈ ਨਹੀਂ ਸੀ 2007 ਤੋਂ, ਕੋਈ ਕਾਲਜ ਨਹੀਂ ਸੀ। ਔਰ ਖਾਸ ਕਰਕੇ ਜਿਹੜਾ ਬੱਚਿਆਂ ਦਾ ਚੰਗਾ ਬੇਸ ਬਣੇ, ਔਰ ਗਰੀਬ ਬੱਚਿਆਂ ਵਾਸਤੇ ਮਾਡਲ ਸਕੂਲ, ਆਦਰਸ਼ ਸਕੂਲ ਵੀ ਖੋਲ੍ਹੇ। ਅੱਛਾ, ਆਦਰਸ਼, ਠੀਕ ਹੈ, ਹਾਂਜੀ ਆਦਰਸ਼ ਸਕੂਲ ਵੀ, ਹਾਂਜੀ ਜਿਹੜੇ ਹੈ। ਫਿਰ ਇਸ ਤੋਂ ਇਲਾਵਾ ਜਿਹੜਾ ਹੈ ਇੱਕ ਕਾਲਜ ਜਿਹੜਾ ਹੈ, ਅੱਜ ਉੱਥੇ ਕਰੀਬ 1200 ਬੱਚੇ ਬੱਚੀਆਂ ਪੜ੍ਹਦੇ ਨੇ ਮੇਰੇ ਇਲਾਕੇ ਦੇ, ਔਰ ਉਹ ਕਾਲਜ ਸਰਕਾਰ ਨੇ ਬਣਾਇਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਇੱਕ ਤਰ੍ਹਾਂ ਦਾ ਓਰੀਜਨਲ ਜਿਹੜਾ ਸੈਂਟਰ ਆ ਉਹ, ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਹੈ ਉਹਨੂੰ ਰਨ ਕਰਦੀ ਹੈ, ਉਹਨਾਂ ਦਾ ਸਟਾਫ, ਉਹਨਾਂ ਦਾ ਸਿਸਟਮ, ਉਹਨਾਂ ਦਾ ਸਾਰਾ ਕੁਛ ਉੱਥੇ ਚੱਲਦਾ, ਅਤੇ ਮੈਨੂੰ ਬੜੀ ਖੁਸ਼ੀ ਹੈ। ਸਾਡੇ ਬੱਚਿਆਂ ਕੋਈ ਇੰਜੀਨੀਅਰਿੰਗ ਕਾਲਜ ਵੀ ਹੈਗੇ? ਹਾਂਜੀ, ਇਹ ਮੈਂ ਆਪਦੇ ਯਤਨਾਂ ਸਦਕਾ ਇੱਕ ਪੰਜਾਬ ਇੰਸਟੀਚਿਊਟ ਆਫ ਟੈਕਨੋਲੋਜੀ, ਜਿਹੜੇ ਸਾਡੀ ਜਿਹੜੀ ਟੈਕਨੀਕਲ ਯੂਨੀਵਰਸਿਟੀ ਜਿਹੜੀ ਹੈ, PTU ਜਿਹੜੀ ਹੈ, ਉਹਦੇ ਅਧੀਨ ਜਿਹੜਾ ਹੈ ਭਿੱਖੀ ਪਿੰਡ ਸਾਡੇ ਹੈ, ਉੱਥੇ ਮੈਂ ਕਹਿੰਦਾ ਉਹ ਵੀ ਖੋਲ੍ਹਿਆ, ਉਹ ਵੀ ਚੱਲ ਰਿਹਾ, ਉਹਦੇ 'ਚ ਬੱਚੇ ਆਪਦੇ। ਕਿੰਨੇ ਕੁ ਬੱਚੇ ਨੇ ਉਸ ਦੇ ਵਿੱਚ? ਉਹਦੇ 'ਚ ਅਜੇ ਪਿਛਲੇ ਸਾਲ ਹੀ ਅਸੀਂ ਸਟਾਰਟ ਕੀਤਾ ਹੈ, ਉਹਦੇ 'ਚ ਗਿਣਤੀ ਅਜੇ ਘੱਟ ਨੇ, ਹੌਲੀ ਹੌਲੀ ਬੱਚੇ ਜਿਹੜੇ ਉਹ 'ਚ ਵਧਣਗੇ ਜੀ। ਵਿਦੇਸ਼ ਜਾਣ ਦਾ ਟ੍ਰੈਂਡ ਬੱਚਿਆਂ 'ਚ ਤੁਹਾਡੇ ਇਲਾਕੇ 'ਚ ਵੀ ਕਾਫੀ ਹੈ? ਨਹੀਂ, ਸਾਡੇ ਹੈਗਾ ਜੀ, ਪਰ ਉਹਨਾਂ ਨਹੀਂ ਗਾ ਜਿੰਨਾ ਆਮ ਕਰਕੇ ਦੁਆਬੇ 'ਚ ਜਾਂ ਹੋਰ ਬੈਲਟ ਹੋਰ ਇੱਕ ਜਿਸ ਤਰ੍ਹਾਂ ਤੁਹਾਡੇ ਜਿਹੜੇ ਇਲਾਕੇ ਦੀ ਬਹੁਤੇ ਜਿਹੜੇ ਲੋਕ ਨੇ ਉਹ ਖੇਤਾਂ 'ਚ ਬਹਿਕਾਂ ਅਤੇ ਢਾਣੀਆਂ 'ਤੇ ਵੱਸਦੇ ਨੇ, ਉਹਨਾਂ ਦੀ ਬਿਜਲੀ ਦੀ ਸਮੱਸਿਆ ਜਾਂ ਰਾਹਾਂ ਦੀ ਸਮੱਸਿਆ ਬਹੁਤ ਸੀਗੀ ਜੀ। ਇੱਕ ਇੰਟਰਸਟਿੰਗ ਗੱਲ ਇਹਦੇ 'ਚ ਕਿ ਕੁਛ ਲੋਕਾਂ ਦਾ ਮੈਂ ਇੱਕ ਫੋਟੋਆਂ ਵੇਖ ਰਿਹਾ ਸੀ ਕਿ ਅਕਾਲੀਆਂ ਨੇ ਨਾਲੀਆਂ ਚੌੜੀਆਂ ਕੀਤੀਆਂ, ਸੜਕਾਂ ਨੇ ਚੌੜੀਆਂ ਕੀਤੀਆਂ, ਇਹ ਵੀ ਦੋਸ਼ ਲਾ ਰਹੇ ਨੇ ਤੁਹਾਡੇ? ਮੈਂ ਸਾਰੀ ਗੱਲਾਂ ਦੇਊਂਗਾ ਜੀ। ਬੇਨਤੀ ਹੈ ਜੀ, ਜਿੱਥੋਂ ਤੱਕ ਮੇਰੇ ਹਲਕੇ ਦੀ ਗੱਲ ਹੈ, ਮੇਰੇ ਹਲਕੇ 'ਚ ਜਿੰਨੀ ਵੀ ਜੱਟ ਸਿੱਖ ਆਬਾਦੀ ਜੀ, ਚਾਹੇ ਹਾਂ ਕਿਸਾਨ ਜਿਹੜਾ ਆ, ਕਿਸਾਨ ਚਾਹੇ ਇਹ ਪੂਰੇ ਸੂਬੇ ਦੇ ਵਿੱਚ ਹੀ ਪੰਜਾਬ ਦੇ ਅੰਦਰ ਕਿਤੇ ਕਿਤੇ ਨਾ ਕਿਤੇ ਟ੍ਰੈਂਡ ਹੈਗਾ ਵੀ ਉਹ ਆਪਦੀ ਰਿਹਾਇਸ਼ ਵੀ ਖੇਤਾਂ 'ਚ ਲੈ ਗਿਆ ਜੀ, ਆਪਦੀ ਰਿਹਾਇਸ਼ ਵੀ ਉੱਥੇ ਲੈ ਗਿਆ, ਖੇਤਾਂ 'ਚ ਲੈ ਗਿਆ। ਪਰ ਮੇਰੀ ਕੌਂਸਟੀਚੁਐਂਸੀ ਦੇ ਵਿੱਚ ਪੂਰੇ ਪੰਜਾਬ 'ਚ ਸਭ ਤੋਂ ਵੱਧ ਜੇ ਕਿਸਾਨੀ ਖੇਤਾਂ 'ਚ ਜਿਹਨੇ ਆਪਦੀ ਰਿਹਾਇਸ਼ ਬਣਾ ਲਈ, ਸਭ ਤੋਂ ਵੱਧ 80% ਜਿਹੜਾ ਕਿਸਾਨ ਹੈ ਤੁਹਾਡੇ ਹਲਕੇ ਦਾ, ਜ਼ਿਮੀਦਾਰ ਜਿਹੜੇ ਆ, ਉਹ ਖੇਤਾਂ 'ਚ ਰਹਿੰਦੇ। ਇੱਕ ਗੱਲ ਮੈਂ ਹੋਰ ਪੁੱਛਾਂਗਾ, ਜਿਸ ਤਰ੍ਹਾਂ ਮਾਲਵੇ 'ਚ ਖੁਦਕੁਸ਼ੀਆਂ ਬਹੁਤ ਹੋ ਰਹੀਆਂ ਨੇ, ਤੁਹਾਡੇ ਇਲਾਕੇ 'ਚ ਕੀ ਦਿਸ਼ਾ? ਮੇਰੇ ਹਲਕੇ 'ਚ ਇੱਕ ਵੀ ਨਹੀਂ। ਅੱਛਾ ਜੀ, ਇੱਕ ਵੀ ਨਹੀਂ, ਅਤੇ ਨਾ ਹੀ ਰੱਬ ਲਿਆਵੇ ਇਹੋ ਜਿਹੀ ਗੱਲ, ਅਤੇ ਨਾ ਇਹੋ ਜਿਹੀ। ਵੈਸੇ ਇੱਕ ਟ੍ਰੈਂਡ ਚੰਗਾ ਕਿ ਜਿਹੜਾ ਕਿਸਾਨ ਖੇਤ ਨਾਲ ਜੁੜਿਆ, ਸ਼ਾਇਦ ਉਹ ਕਾਮਯਾਬ ਵੀ ਹੈ। ਬਿਲਕੁਲ, ਉੱਤਮ ਖੇਤ ਬੜਾ ਬਹੁਤ ਫਰਕ ਪੈਂਦਾ, ਕਿਉਂਕਿ ਜੇ ਜਦੋਂ ਖੇਤਾਂ 'ਚ ਰਿਹਾਇਸ਼ ਹੋ ਗਈ, ਇੱਕ ਤਰ੍ਹਾਂ ਪਿੰਡ ਵੱਸ ਗਏ ਹੈ, ਕਿਤੇ 5 ਬੇਕਾਂ ਇਕੱਠੀਆਂ ਬੈਠੀਆਂ ਨੇ, ਕਿਤੇ 10, ਲੜਾਈ ਝਗੜੇ ਵੀ ਘੱਟ ਹੁੰਦੇ ਆ, ਕਿਉਂਕਿ ਪਿੰਡ 'ਚ ਰਹਿੰਦੇ, ਗਲੀਆਂ 'ਚ ਲਲਕਾਰੇ ਵੱਜਦੇ ਆ, ਜੱਟ ਜ਼ਿਆਦਾ ਲੜਦੇ ਆ ਸ਼ਾਇਦ, ਬਹੁਤ ਘੱਟ। ਅੱਛਾ, ਰਸਤੇ ਦੀ ਜਾਂ ਬਿਜਲੀ ਦੀ ਸਮੱਸਿਆ ਮੇਨ? ਮੈਂ ਉਹੀ ਲੱਗਾਂ ਗੱਲ ਕਰਾਂ ਜੀ, ਉਹਨਾਂ ਜਦੋਂ ਮੈਂ 2007 'ਚ MLA ਬਣਿਆ ਅਤੇ ਮੇਰੇ ਵਾਸਤੇ ਉਹ ਗਰਮੀ, ਕਿਉਂਕਿ ਮਾਰਚ 'ਚ ਰਿਜ਼ਲਟ ਆਇਆ ਅਤੇ ਮਾਰਚ ਤੋਂ ਬਾਅਦ ਗਰਮੀ ਆ ਗਈ, ਅਤੇ ਉਹ ਜਿਹੜਾ ਪਹਿਲਾ ਸੀਜ਼ਨ ਸੀ ਮੇਰੇ ਵਾਸਤੇ ਬਹੁਤ ਮੁਸ਼ਕਲ ਸੀਗਾ, ਕਿਉਂਕਿ ਲੋਕਾਂ ਦੇ ਫੋਨ ਜੀ, ਸਾਡੀ ਬੱਤੀ ਛਡਾ ਦਿਓ ਜੀ, ਬਿਜਲੀ ਛਡਾ ਦਿਓ ਜੀ, ਬਿਜਲੀ ਨਹੀਂ ਆਉਂਦੀ ਜੀ, ਸਾਡੇ ਬੱਚੇ ਜੀ। ਫਿਰ ਮੈਂ ਉਹਦੇ 'ਤੇ ਕੰਮ ਕੀਤਾ ਔਰ ਲਗਾਤਾਰ ਕੰਮ ਕੀਤਾ, ਔਰ ਜਦੋਂ ਮੈਂ 2007 ਦੇ ਵਿੱਚ MLA ਬਣਿਆ ਸੀ ਅਤੇ ਜਿੰਨੇ ਲੋਕ ਖੇਤਾਂ 'ਚ ਰਹਿੰਦੇ ਸੀ, ਵੱਧ ਤੋਂ ਵੱਧ 3-4% ਲੋਕਾਂ ਕੋਲ 24 ਘੰਟੇ ਸਪਲਾਈ ਸੀਗੀ, ਅਤੇ ਹੁਣ ਉੱਥੇ
3-4% ਰਹਿ ਗਏ ਜਿਨ੍ਹਾਂ ਕੋਲ ਸਪਲਾਈ ਨਹੀਂ ਹੈਗੀ, ਉਹ ਵੀ ਅਸੀਂ ਰੀਸੈਂਟਲੀ ਮੇਰਾ ਖਿਆਲ ਇਸੇ ਮਹੀਨੇ ਦੇ ਵਿੱਚ ਵਿੱਚ ਸਾਰੇ ਕਵਰ ਕਰ ਦਿੱਤੇ। ਇੱਕ ਇੱਕ ਡੇਰੇ ਨੂੰ 1 ਲੱਖ ਦੇ ਕਰੀਬ ਜਿਹੜਾ ਖਰਚਾ ਸਰਕਾਰ ਦਾ ਆਉਂਦਾ, 1 ਲੱਖ ਰੁਪਈਆ, ਕਿਤੇ 1.25 ਲੱਖ ਆਉਂਦਾ। ਔਰ ਗਲੀਆਂ ਨਾਲੀਆਂ ਸਮੁੱਚੇ ਹਲਕੇ 'ਚ ਅਸੀਂ ਉਹਦੇ 'ਤੇ ਕੰਮ ਕੀਤਾ ਹੈ। ਔਰ ਕਈ ਥਾਂ ਕੀ ਹੈ ਕਿ ਪਿੰਡ ਵਾਲਿਆਂ ਦੀ ਆਪਦੀ ਸਮੱਸਿਆ ਹੈ ਜੀ, ਮੇਰੇ ਥਾਂ ਮੇਰੇ ਹਲਕੇ 'ਚ ਦੋਵੇਂ ਥਾਈਂ ਮੈਨੂੰ ਸਮੱਸਿਆ ਆਈ ਹੈ ਪਾਣੀ ਦੇ ਨਿਕਾਸ ਦੀ ਜੀ। ਉਹਦੀ ਹੋ ਸਕਦਾ ਇੱਕ ਥਾਂ 'ਤੇ ਮੈਂ ਦੇਖਿਆ ਸੀ ਇੱਕ ਪਿੰਡ ਨੇ ਪਾਈ, ਉੱਥੇ ਵੀ ਸਾਡਾ ਕੰਮ ਚੱਲਣ ਡਿਆ, ਉਹ ਵੀ ਅਸੀਂ ਹੱਲ ਕਰਨ ਲੱਗੇ ਹਾਂ। ਕੋਈ ਜਾਂਦੇ ਜਾਂਦੇ ਸਰਕਾਰੀ ਹੋਸਪਿਟਲ ਸਿਹਤ ਸੇਵਾਵਾਂ ਦਾ, ਡਿਸਪੈਂਸਰੀਆਂ ਦਾ ਕਾਫੀ ਬਦਨਾਮੀ ਹੋ ਰਹੀ ਹੈ ਕਿ ਡਾਕਟਰ ਨਹੀਂ ਹੈਗੇ, ਉਹਦਾ ਕੀ ਹਾਲਾਤ ਨੇ? ਪੂਰੇ ਪੰਜਾਬ 'ਚ ਮੇਰੇ ਇੱਕ CHC ਜਿਹੜਾ ਆ ਜੀ ਸੁਰਸਿੰਘ ਹੈ ਜੀ, ਸਭ ਤੋਂ ਵੱਧ OPD ਉੱਥੋਂ ਦੀ ਹੈ ਪੰਜਾਬ 'ਚ, ਨੰਬਰ 1 'ਤੇ ਜਿਹੜਾ ਉਹਨੂੰ ਉਸ ਗੱਲ ਦਾ ਮਰੀਜ਼ ਜ਼ਿਆਦਾ ਦਰਜਾ ਮਿਲਿਆ। ਅੱਛਾ ਜੀ। ਔਰ ਇਸੇ ਤਰ੍ਹਾਂ ਜਿਹੜੇ ਆ ਅਸੀਂ ਮੈਂ ਕੋਸ਼ਿਸ਼ ਕੀਤੀ ਸੀ ਕਿ ਸਾਡਾ ਬਾਰਡਰ ਕੇਡਰੀ ਵੱਖਰਾ ਕਰ ਦਿੱਤਾ ਜਾਵੇ, ਚਾਹੇ ਉਹ ਹੈਲਥ ਸਰਵਿਸ ਦਾ ਹੈ ਚਾਹੇ ਐਜੂਕੇਸ਼ਨ ਸਰਵਿਸ ਦਾ ਹੈ। ਉਹਦੇ 'ਚ ਨੇਪਰੇ ਵੀ ਚੜ ਗਿਆ ਸੀ, ਪਰ ਬਿਊਰੋਕਰੇਸੀ ਵੱਲੋਂ ਕਈ ਤਰ੍ਹਾਂ ਦੀਆਂ ਜਿਹੜੀਆਂ ਉਹਦੇ ਵਿੱਚ ਅੜਚਣਾਂ ਪਾਉਣ ਕਰਕੇ ਉਹ ਅਜੇ ਵਿੱਚ ਹੀ ਹੈ। ਪਰ ਟੀਚਰ ਦੀ ਘਾਟ ਹੈ, ਕੁਝ ਹੈਲਥ ਸਰਵਿਸ ਦੇ ਵਿੱਚ ਸਟਾਫ ਦੀ ਘਾਟ ਹੈ, ਪਰ ਕਿਉਂਕਿ ਹੁਣ ਟੀਚਿੰਗ ਸਟਾਫ ਕਾਫੀ ਭਰਤੀ ਹੋ ਰਿਹਾ ਹੈ, ਮੇਰੇ ਨਾਲ ਕਮਿਟਮੈਂਟ ਇਹੀ ਹੈ ਕਿ ਸਭ ਤੋਂ ਪਹਿਲਾਂ ਜਿਹੜੀ ਘਾਟ ਹੈ ਉਹ ਤੁਹਾਡੀ ਦੂਰ ਕੀਤੀ ਜਾਏਗੀ। ਇਸ ਤੋਂ ਇਲਾਵਾ ਜਿਹੜਾ ਜੀ ਮੇਰੇ 2 ਸ਼ਹਿਰ ਨੇ ਖੇਮਕਰਨ ਅਤੇ ਭਿੱਖੀਵਿੰਡ, ਨੋਟੀਫਾਈਡ ਏਰੀਆ ਕਮੇਟੀਜ਼ ਨੇ। ਅੱਛਾ ਜੀ। ਉੱਥੇ ਜਾ ਕੇ ਕਿਤੇ ਲੋਕਾਂ ਨੂੰ ਪੁੱਛਿਆ ਜੇ ਵੀ ਜਦੋਂ ਮੈਂ MLA ਨਹੀਂ ਸੀ ਤਾਂ ਉਦੋਂ ਉੱਥੋਂ ਦਾ ਕੀ ਹਾਲ ਸੀਗਾ। ਭਿੱਖੀਵਿੰਡ ਖਾਸ ਕਰਕੇ ਬਹੁਤ ਵਧੀਆ ਸ਼ਹਿਰ ਹੈ ਸਾਡਾ, ਉਦੋਂ ਉਹਨਾਂ ਉੱਥੋਂ ਦੇ ਲੋਕਾਂ ਦਾ ਰਹਿਣ ਸਹਿਣ ਕਿਵੇਂ ਦਾ ਸੀ। ਅੱਜ ਲੋਕ ਆਪੇ ਆਪ ਦੱਸ ਦੇਣਗੇ ਜਦੋਂ ਮਤਲਬ ਵਿਰਸਾ ਸਿੰਘ ਬਲਟੋਹਾ MLA ਬਣਿਆ, ਇਹਨੇ ਸਾਡੀ ਜ਼ਿੰਦਗੀ ਸਵਾਰ ਦਿੱਤੀ, ਕੰਮ ਕੀਤਾ ਹੈ, ਕਰੋੜਾਂ ਰੁਪਈਏ ਲਾ ਕੇ ਖੇਮਕਰਨ ਦੇ ਵਿੱਚ ਜਿਹੜਾ ਕਿ ਬਾਰਡਰ 'ਤੇ ਆ ਗਿਆ ਸੀ ਜਿਹਦੇ ਕੋਈ ਪਾਣੀ ਦੇ ਨਿਕਾਸ ਦਾ ਪ੍ਰਬੰਧ ਹੀ ਨਹੀਂ ਸੀ ਰਹਿ ਗਿਆ, ਉੱਥੇ 9 ਕਿਲੋਮੀਟਰ 'ਤੇ ਜਾ ਕੇ ਦੂਰ ਸੀਵਰੇਜ ਪਾਇਆ। ਉੱਥੇ ਹਲਕੇ 'ਚ ਤੁਹਾਡੀ ਟੱਕਰ ਗੁਰਚੇਤ ਸਿੰਘ ਭੁੱਲਰ ਨਾਲ ਰਹੇਗੀ ਜਾਂ ਆਮ ਆਦਮੀ ਪਾਰਟੀ ਨਾਲ ਰਹੇਗੀ ਮੁੱਖ ਤੌਰ 'ਤੇ? ਨਹੀਂ, ਜਿੱਥੋਂ ਤੱਕ ਸਾਡੇ 'ਤੇ ਜੇ ਉਹ ਤਾਂ ਦੋਨੋਂ ਰਵਾਇਤੀ ਪਾਰਟੀਆਂ 'ਚ ਟੱਕਰ ਹੋਣੀ ਹੈ। ਆਮ ਆਦਮੀ ਪਾਰਟੀ ਸਾਡੇ ਤਾਂ ਮਾਝੇ 'ਚ ਤਾਂ ਮੇਰਾ ਖਿਆਲ ਵੈਸੇ ਇਹਨਾਂ ਦਾ ਕੋਈ ਅਸਰ ਹੈ ਨਹੀਂਗਾ ਜੀ। ਹਾਂਜੀ, ਜਿਸ ਤਰ੍ਹਾਂ ਦਾ ਪਿਛਲੀ ਵਾਰੀ PPP ਦਾ ਹਾਲ ਹੋਇਆ ਸੀ ਉਸ ਤਰ੍ਹਾਂ ਦਾ ਹੀ ਸਾਡੇ ਉੱਥੇ ਮਾਝੇ 'ਚ ਐਤਕੀ ਆਮ ਆਦਮੀ ਪਾਰਟੀ ਦਾ। ਔਰ ਗੁਰਚੇਤ ਸਿੰਘ ਭੁੱਲਰ ਆਉਂਦਾ ਹੈ ਜਾਂ ਕਾਂਗਰਸ ਵੱਲੋਂ ਕੋਈ ਆਉਂਦਾ ਹੈ, ਉਹ ਹੀ ਆ ਜੇ, ਸਤਿਗੁਰੂ ਦੀ ਕਿਰਪਾ ਨਾਲ ਸੰਗਤ ਦੇ ਵਿੱਚ ਰਹੀਦਾ ਹੈ, ਸੰਗਤ ਦੀ ਸੇਵਾ ਕਰੀਦੀ ਹੈ, ਲੋਕਾਂ ਦੇ ਵਿੱਚ ਵਿਚਰੀਦਾ ਹੈ, ਦਿਨ ਰਾਤ ਵਿਚਰੀਦਾ ਹੈ, ਚੰਡੀਗੜ੍ਹ ਦਾ ਕਦੀ ਪਿਆ ਮੋਹ ਨਹੀਂ ਰੱਖਿਆ, ਉੱਥੋਂ ਦੀਆਂ ਸਹੂਲਤਾਂ ਪਿੰਡ ਰਹਿੰਦੇ ਹੋ ਅੱਜ ਕੱਲ੍ਹ? ਮੈਂ ਪੱਕੇ ਤੌਰ 'ਤੇ ਲੋਕਾਂ ਨੂੰ ਪਤਾ ਜੀ, 24 ਘੰਟੇ ਮੇਰੇ ਤੇ ਵਲਟੋਏ ਰਹਿਸ਼, ਮੇਰੀ ਵਲਟੋਏ ਰਹਿਸ਼ ਹੈ ਜੀ। ਔਰ ਨਾਲ ਹੀ ਸਾਰਾ ਦਿਨ ਗੱਡੀ ਜਿਹੜੀ ਹੈ ਸੜਕਾਂ 'ਤੇ ਰਹਿੰਦੀ, ਲੋਕਾਂ ਨੂੰ ਪਤਾ ਪ੍ਰੋਗਰਾਮਾਂ ਦੇ ਵਿੱਚ ਲੋਕਾਂ ਦੇ ਵਿੱਚ ਰਹਿੰਦਾ। ਔਰ ਇੱਕ ਟਵਾਣਾ ਜੀ ਮੈਂ ਦੱਸ ਦਵਾਂ ਜੀ, ਆਮ ਕਰਕੇ MLA ਸਵੇਰੇ 1 ਵਜੇ ਦਫ਼ਤਰ ਬੈਠ ਜਾਂਦੇ ਨੇ ਆਪਦੇ, ਵੀ ਕੋਈ ਘੰਟਾ ਬੈਠ ਗਿਆ, ਕੋਈ 2 ਘੰਟੇ ਬੈਠ ਗਿਆ, ਮੈਂ 1 ਵਜੇ ਸਵੇਰੇ ਵੀ ਬੈਠਦਾ, 1 ਵਜੇ ਸ਼ਾਮ ਨੂੰ ਸਾਰੇ ਪ੍ਰੋਗਰਾਮ ਕੱਢਣ ਤੋਂ ਬਾਅਦ ਮੈਂ ਬੈਠਦਾ, ਅਤੇ ਫਿਰ ਭਾਵੇਂ ਰਾਤ ਦੇ 11 ਵਜਣ 12 ਵਜਣ, ਕਦੀ ਇਸ ਗੱਲ ਦੀ ਪਰਵਾਹ ਨਹੀਂ ਕੀਤੀ। ਸੰਗਤ ਰੋਟੀ ਛੱਕ ਕੇ ਤੁਰੀ ਆਉਂਦੀ ਵੀ ਆਪਦੇ MLA ਕੋਲ ਜਾਣਾ ਸਾਡਾ ਮਸਲਾ ਆ, ਬੈਠ ਕੇ ਵਿਚਾਰਾਂ ਕਰੀਦੀਆਂ, ਪਰਿਵਾਰ ਵਾਂਗ ਜਿਸ ਤਰ੍ਹਾਂ ਪਰਿਵਾਰ ਵਿਚਰਦਾ ਹੈ, ਹਰੇਕ ਵਾਸਤੇ ਦਰਵਾਜ਼ੇ ਖੁੱਲ੍ਹੇ ਹੈ, ਕਿਸੇ ਨੂੰ ਇਹ ਨਹੀਂ ਕਿ ਕੋਈ ਸਰਪੰਚ ਲੈ ਕੇ ਆਵੇ, ਕੋਈ ਚੇਅਰਮੈਨ ਲੈ ਕੇ ਆਵੇ, ਕਿਸੇ ਮੋਹਤਬਰ ਨੂੰ ਲੈ ਕੇ ਆਵੇ, ਤਾਂ ਹੀ ਆਣ ਕੇ ਮੇਰੇ ਨਾਲ ਗੱਲ ਕਰ ਸਕਦਾ। ਹਰੇਕ ਵਿਅਕਤੀ, ਹਰੇਕ ਮਾਈ ਭਾਈ ਬੱਚਾ ਬੱਚੀ ਜਿਹੜਾ ਵੀ ਆਪਦੀ ਤਕਲੀਫ ਹੈ ਆਪਦੀ ਦੱਸਦਾ, ਔਰ ਫੋਨ ਮੇਰਾ 24 ਘੰਟੇ ਖੁੱਲ੍ਹਾ ਰਹਿੰਦਾ, ਔਰ ਮੈਂ ਫੋਨ 'ਤੇ ਅਵੇਲੇਬਲ ਰਹਿੰਦਾ। ਗੁਰਚੇਤ ਸਿੰਘ ਭੁੱਲਰ ਹੋਰਾਂ ਦੇ ਬੇਟੇ ਨੇ ਕੈਪਟਨ ਅਮਰਿੰਦਰ ਸਿੰਘ ਦੀ ਹਾਜ਼ਰੀ ਦੇ ਵਿੱਚ ਇੱਕ ਗੱਲ ਸਟੇਜ ਤੋਂ ਆਖੀ ਕਿ ਸਾਡੀ ਸਰਕਾਰ ਆਏਗੀ, ਦੇਸੀ ਗੁੜ ਦੀ ਦਾਰੂ ਆਮ ਕੱਢਣ ਦੀ ਆਗਿਆ ਸਾਨੂੰ ਦਵਾਈ ਜਾਵੇ, ਅਤੇ ਉਹ ਤੁਹਾਡੇ 'ਤੇ ਦੋਸ਼ ਵੀ ਲਾ ਰਹੇ ਨੇ ਕਿ ਸ਼ਰਾਬ ਤੁਸੀਂ ਜ਼ਿਆਦਾ ਠੇਕੇ ਖੋਲ੍ਹ ਦਿੱਤੇ, ਇਹ ਰਵਾਇਤੀ ਨਸ਼ਿਆਂ ਬਾਰੇ ਕੀ ਕਹਿਣਾ ਚਾਹੋਗੇ? ਮੇਰਾ ਖਿਆਲ ਹੈ ਜੀ, ਜਿਸ ਤੱਕ ਕਾਂਗਰਸ ਦੇ ਉਹਨਾਂ ਲੀਡਰਾਂ ਜਿਨ੍ਹਾਂ ਤੋਂ ਤੁਸੀਂ ਜ਼ਿਕਰ ਕੀਤਾ ਹੈ, ਇਹਨਾਂ ਲੋਕਾਂ ਨੂੰ ਦਿਸਦਾ ਵੀ ਸਾਡੀ ਹੁਣ ਗੱਲ ਬਣਨੀ ਨਹੀਂ, ਅਤੇ ਸ਼ਾਇਦ ਲੋਕਾਂ 'ਚ ਗੱਲ ਕਹਿਦੀ ਭਾਈ ਤੁਹਾਨੂੰ ਮੁਫ਼ਤ ਦੀ ਸ਼ਰਾਬ ਕਢਾਇਆ ਕਰਾਂਗੇ, ਜਿੰਨੀ ਮਰਜ਼ੀ ਕੱਢ ਲਿਆ ਜੀ, ਤੁਹਾਨੂੰ ਪੁੱਛਦੇ ਨਹੀਂ, ਇਹਦੇ ਨਾਲ ਗੱਲ ਬਣ ਜੂ, ਕਾਫੀ ਵਿਵਾਦਤ ਬਿਆਨ ਸੀ। ਫਿਰ ਉਹਨਾਂ ਕਿਹਾ ਜੀ ਅਸੀਂ ਭੁੱਕੀ ਵੀ ਸ਼ਰਿਆਮ ਹੋਊਗੀ, ਇਹਨਾਂ ਗੱਲਾਂ ਦੇ ਨਾਲ ਵੋਟਾਂ ਨਹੀਂ ਪੈਂਦੀਆਂ। ਸੱਚ ਰੱਖੋ, ਨੀਅਤ ਸਾਫ਼ ਰੱਖੋ, ਅਤੇ ਜਦੋਂ ਸੇਵਾ ਕਰੋਗੇ ਲੋਕਾਂ ਦੀ ਅਤੇ ਨੀਅਤ ਸਾਫ਼ ਰੱਖੋਗੇ, ਤਾਂ ਫਿਰ ਲੋਕ ਆਪ ਮਹਾਰੇ ਵੋਟਾਂ ਪਾਉਂਦੇ ਨੇ। ਮੈਂ 2007 ਦੇ ਵਿੱਚ ਜਿੰਨੀਆਂ 'ਤੇ ਜਿੱਤਿਆ ਸੀ, ਅਤੇ ਅਗਲੀ ਵਾਰੀ ਮੈਂ ਕਰੀਬ 2500 ਵੋਟਾਂ 'ਤੇ ਹੋਰ ਵੱਧ ਗਿਆ, ਅਤੇ ਮਾਰੇ ਕਿਰਪਾ ਰਹੀ ਐਤਕੀ ਸ਼ਾਇਦ ਦੁਨੀਆਂ 'ਤੇ ਆ ਜੀ। ਤੁਹਾਡੇ ਇਲਾਕੇ ਦਾ ਬਾਰਡਰ 'ਤੇ ਇੱਕ ਜਿਹੜਾ ਸੂਫੀ ਫਕੀਰ ਬ੍ਰਹਮ ਸ਼ਾਹ ਦੀ ਜਿਹੜੀ ਬ੍ਰਹਮ ਸ਼ੇਖ ਦੀ ਜਗ੍ਹਾ ਜਿਹੜੀ ਕਿ ਭਾਰਤ ਅਤੇ ਪਾਕਿਸਤਾਨ ਨੂੰ ਆਪਸ ਦੇ ਵਿੱਚ ਧਾਰਮਿਕ ਤੌਰ 'ਤੇ ਜੋੜਦੀ ਹੈ, ਕੀ ਕਹਿਣਾ ਚਾਹੋਗੇ ਆਖਰ ਦੇ ਵਿੱਚ ਉਸ ਬਾਰੇ? ਉਹ ਜੀ ਬੜੀ ਮੁਕੱਦਸ ਸਥਾਨ ਹੈ, ਉਹ ਬਾਬਾ ਫਰੀਦ ਜੀ ਦੇ ਉਹਨਾਂ ਦੇ ਪੈਰੋਕਾਰਾਂ 'ਚ ਹੋਏ ਨੇ ਜੀ, ਅਤੇ ਉਹਨਾਂ ਨੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਨਾਲ ਉਹਨਾਂ ਦੀ ਗੋਸ਼ਟੀ ਵੀ ਹੋਈ ਹੈ ਜੀ। ਉੱਥੇ ਉਹਨਾਂ ਦਾ ਸਥਾਨ ਹੈ, ਬਿਲਕੁਲ ਬਾਰਡਰ ਦੇ ਉੱਤੇ, ਜਿਹੜੀ ਬਾਰਡਰ ਲਾਈਨ ਹੈ ਕੰਡਿਆਲੀ ਧਾਰ ਤੋਂ ਪਾਰ ਹੈ ਜੀ। ਹਰ ਸਾਲ ਹੀ ਉੱਥੇ ਮੇਲਾ ਲੱਗਦਾ ਹੈ, ਬਹੁਤ ਵੱਡੀ ਗਿਣਤੀ ਦੇ ਵਿੱਚ
ਸਾਡੇ ਪੰਜਾਬ 'ਚੋਂ ਵੀ, ਪੰਜਾਬ ਤੋਂ ਬਾਹਰ ਦੇ ਲੋਕ ਵੀ ਆਉਂਦੇ ਨੇ। ਔਰ ਜਿਹੜੀ ਇਸ ਦੀ ਖੁਸ਼ੀ ਵਾਲੀ ਗੱਲ ਹੈ ਕਿ ਪਾਕਿਸਤਾਨੀ ਲੋਕ ਵੀ ਜੀ ਉਹ ਇਹਨਾਂ ਮੇਲਿਆਂ 'ਤੇ ਜਾਂ ਵੀਰਵਾਰ ਜਾਂ ਅੱਗੋਂ ਪਿੱਛੋਂ ਵੀ ਉੱਥੇ ਆਣ ਕੇ ਉਹਨੂੰ ਆਪਦਾ ਜਿਹੜਾ ਸਿਜਦਾ ਕਰਨ ਵਾਸਤੇ ਉਸ ਜਗ੍ਹਾ 'ਤੇ ਆਉਂਦੇ ਨੇ ਜੀ। ਜਗ੍ਹਾ ਜਿਹੜੀ ਹੈ, ਮੁਕੱਦਸ ਸਥਾਨ ਜਿਹੜਾ ਆ, ਉਹ ਸਾਰੇ ਫਿਰਕਿਆਂ ਵਾਸਤੇ ਮੈਂ ਮਹਿਸੂਸ ਕਰਦਾ ਕਿ ਇੱਕ ਤਰ੍ਹਾਂ ਦਾ। ਆਖਰ ਦੇ ਵਿੱਚ ਐੱਨ ਆਰ ਆਈ ਭਰਾਵਾਂ ਦੇ ਨਾਲ ਕੀ ਸਾਂ ਸੁਨੇਹਾ ਜੀ? ਮੈਂ ਆਪਣੇ ਐੱਨ ਆਰ ਆਈ ਵੀਰਾਂ ਨੂੰ ਜੀ ਇਹ ਬੇਨਤੀ ਕਰੂੰਗਾ ਕਿ ਤੁਸੀਂ ਸਾਡੇ ਆਪਣੇ ਜੇ, ਅਸੀਂ ਵੀ ਤੁਹਾਡੇ ਹਾਂ, ਪੰਜਾਬ ਦੀ ਬਿਹਤਰੀ ਵਾਸਤੇ ਕਿਤੇ ਤੱਕੜੀ ਫੜ ਕੇ ਤੋਲਿਆ ਜੇ ਕਿ ਜੋ ਪੰਜਾਬ ਸਰਕਾਰ ਨੇ, ਸ਼੍ਰੋਮਣੀ ਅਕਾਲੀ ਦਲ ਨੇ, ਸਭ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਹੈ, ਪਿਛਲੀਆਂ ਵੀ ਗਿਣਤੀਆਂ ਮਿਣਤੀਆਂ ਮਾਰ ਲਿਆ ਜਿਹੜੀਆਂ ਪਹਿਲੋਂ ਸਰਕਾਰਾਂ ਰਹੀਆਂ ਨੇ, ਜਾਂ ਜਿਹੜੇ ਅੱਜ ਆਪਣੇ ਆਪ ਨੂੰ ਸਿੱਖਾਂ ਦੇ ਹਿਤੈਸ਼ੀ ਜਾਂ ਹਮਾਇਤੀ ਜਾਂ ਪੰਜਾਬੀਆਂ ਦੇ ਹਿਤੈਸ਼ੀ ਅਤੇ ਹਮਾਇਤੀ ਹੋਣ ਦਾ ਦਾਅਵਾ ਕਰਦੇ, ਉਹਨਾਂ ਦਾ ਵੀ ਹੀਜ ਪਿਆਜ ਨੰਗਾ ਹੋ ਗਿਆ, ਕੋਈ ਐੱਸ ਆਈ ਟੀ 'ਤੇ ਨੰਗਾ ਹੋ ਗਿਆ, ਕੋਈ ਐੱਸ ਵਾਈ ਐੱਲ ਦੇ ਮੁੱਦੇ 'ਤੇ ਨੰਗਾ ਹੋ ਗਿਆ, ਕੋਈ ਪੰਜਾਬੀ ਦੇ ਮਸਲੇ 'ਤੇ ਨੰਗਾ ਹੋ ਗਿਆ, ਕੋਈ ਵਿਸਾਖੀ ਦੀ ਛੁੱਟੀ ਬੰਦ ਕਰਤੀ ਖਾਲਸੇ ਦੇ ਜਨਮ ਦਿਹਾੜੇ ਦੀ, ਅਤੇ ਕਾਂਗਰਸ ਦਾ ਤਾਂ ਜੋ ਕੁਛ ਸਿੱਖਾਂ ਨਾਲ ਕੀਤਾ ਹੈ ਕਿਸੇ ਨੂੰ ਉਲਾ ਹੀ ਨਹੀਂ। ਪਰ ਫਿਰ ਵੀ ਮੈਂ ਕਹੂੰਗਾ ਕਿ ਤੱਕੜੀ ਫੜ ਕੇ ਤੋੜ ਲਿਆ ਜੇ, ਜੇ ਅਕਾਲੀ ਦਲ ਦੀਆਂ ਪ੍ਰਾਪਤੀਆਂ ਸਿੱਖਾਂ ਪ੍ਰਤੀ, ਸਿੱਖ ਧਰਮ ਪ੍ਰਤੀ, ਸਿੱਖ ਕੌਮ ਪ੍ਰਤੀ ਅਤੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੀ ਭਲਾਈ ਵਾਸਤੇ ਹੋਣਗੀਆਂ ਤਾਂ ਅਕਾਲੀ ਦਲ ਦਾ ਡਰ ਕੇ ਸਾਥ ਦਿਆ ਜੇ। ਇਵੇਂ ਕਿਤੇ ਲੋਕਾਂ ਦੇ ਮਗਰ ਲੱਗ ਕੇ ਆਪਣੇ ਦੇ ਆਪਾਂ ਕੋਈ ਕਿਸੇ ਤਰ੍ਹਾਂ ਦਾ ਚਿੱਕੜ ਨਾ ਸੁੱਟਣ ਦੀ ਕੋਸ਼ਿਸ਼ ਕਰੀਏ। ਔਰ ਮੈਂ ਇਹ ਵੀ ਆਪਣੇ ਭਰਾਵਾਂ ਨੂੰ ਕਹਿੰਦਾ ਕਿ ਤੁਹਾਡੇ ਸਹਿਯੋਗ ਦੇ ਨਾਲ ਅਤੇ ਸਤਿਗੁਰੂ ਦੀ ਕਿਰਪਾ ਦੇ ਨਾਲ 2017 ਦੇ ਵਿੱਚ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਅਤੇ ਤੁਹਾਡੀ ਸਰਕਾਰ ਬਣਨੀ ਹੈ, ਉਹਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਹੀ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਜੀ। ਸੋ ਬਹੁਤ ਬਹੁਤ ਧੰਨਵਾਦ ਬਲਟਵਾ ਸਾਹਿਬ, ਮਿਹਰਬਾਨੀ, ਗੁਰਫਤਿਹ, ਸਤਿ ਸ਼੍ਰੀ ਅਕਾਲ। ਖਾਲਸਾ ਜੀ ਫਤਿਹ ਜੀ, ਗੁਰਫਤਿਹ ਜੀ। ਸੋ ਦੋਸਤੋ, ਇਹ ਸਨ ਖੇਮਕਰਨ ਤੋਂ MLA ਸਾਹਿਬ ਵਿਰਸਾ ਸਿੰਘ ਬਲਟਵਾ, ਚੀਫ ਪਾਰਲੀਮਾਨੀ ਸੈਕਟਰੀ ਅਤੇ ਸਪੋਕਸਮੈਨ ਸ਼੍ਰੋਮਣੀ ਅਕਾਲੀ ਦਲ ਸਾਡੇ ਨਾਲ ਜੁੜੇ ਸਨ। ਸੋ ਪੰਜਾਬ 2017 ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਖਤਮ ਕਰਨ ਦੀ ਸਤਿਕਾਰ ਦਰਸ਼ਕੋ ਦਿਓ ਆ ਗਿਆ। ਸਤਿ ਸ਼੍ਰੀ ਅਕਾਲ।